ਸਰ ਸਰ ਵਿੱਚ ਵਾਸ ਪੁਲਿਸ ਦਾ ਪੋਰਾ ਨੀ ਵਿਸ਼ਵਾਸ ਪੁਲਿਸ ਦਾ। ਗਲੀ ਮੁਹੱਲੇ ਤੋਂ ਹਲਵਾਈਆਂ ਦਾ ਮੁੰਡਾ ਇੱਕ ਖੇਤੀਬਾੜੀ ਕਰਦੇ ਸੀ, ਉਹਦੇ ਦਾਦਾ ਨਾਨਾ ਉੱਥੋਂ ਉੱਠਿਆ, ਲੋਕ ਪੈਸਾ ਕਮਾਉਣ ਜਾਂਦੇ, ਮੈਨੂੰ ਲੱਗਦਾ ਮੈਂ ਸਿੱਖਣ ਗਿਆ ਸੀ ਉੱਥੇ। ਮੈਂ ਜੈਕੀ ਸ਼ਰੋਫ ਜਿਹਦੇ ਐਕਟਰ ਨਹੀਂ ਸੀ, ਸੁਨੀਲ ਸ਼ੈਟੀ ਸਾਹਿਬ ਇਹ ਐਕਟਰ ਨਹੀਂ ਸੀ। ਮੈਂ ਜਦੋਂ ਗਿਆ ਸੀਗਾ ਬੰਬੇ ਖੁਸ਼ ਨਹੀਂ ਸੀਗਾ, ਮੈਨੂੰ ਐਂ ਲੱਗਾ ਮੇਰਾ ਸੁਰ ਨਹੀਂ ਲੱਗਾ। ਕਪਿਲ ਸ਼ਰਮਾ ਗਿਆ ਤਾਂ ਉਹ ਜਿੱਤ ਗਏ ਆ, ਮੈਂ ਵੀ ਜਿੱਤ ਜੂੰਗਾ, ਪਰ ਇੱਦਾਂ ਨਹੀਂ ਹੁੰਦਾ। ਜਦੋਂ ਫਟਣ ਲੱਗਾ ਹੋਰ ਮੈਂ ਰੈਲਾ ਜਿਹਾ ਹੋਇਆ, ਉਦੋਂ ਸ਼ੋਅ ਬੰਦ ਹੋ ਗਿਆ ਅਤੇ ਮੈਨੂੰ ਲੱਗਾ ਹੁਣ ਯਾਰ ਸਟੈਂਡਅਪ ਹੋਣਾ ਨਹੀਂ। ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਮਮਿਕਰੀ ਮਤ ਕਰਨਾ, ਅਤੇ ਚੈਨਲ ਵਾਲਿਆਂ ਨੂੰ ਗਾਲਾਂ ਕੱਢਦੇ ਐਕਟਰ ਵੀ ਤੁਸੀਂ ਕੀ ਕਰਾਉਂਦੇ ਰਹਿੰਦੇ ਹੋ, ਵੀ ਮੈਂ ਮਮਿਕਰੀ ਨਹੀਂ ਕਰੀ ਕਰਦਾ, ਮੈਂ ਐਕਟਰ ਵੀ ਹਾਂ। ਜੇ ਕਪਿਲ ਭਾਈ ਦੀ ਗੱਲ ਕਰੀਏ, ਉਹਨਾਂ ਦਾ ਬੜਾ ਵਧੀਆ ਸੀਗਾ ਯਾਰ ਓਬਜ਼ਰਵੇਸ਼ਨ, ਉਹੀ ਸੁਰ ਉਹਨਾਂ ਦਾ ਲੱਗਾ। 14 ਸਾਲ ਬਾਅਦ ਮੇਰਾ ਸੁਰ ਲੱਗਾ, ਲੋਕ ਕਹਿੰਦੇ ਵੀ ਇੱਕਦਮ ਹੀ ਹਿੱਟ ਹੋ ਜਾਈਏ। ਮੈਨੂੰ ਸਮਝ ਆ ਗਈ ਕਿ ਮੈਂ ਐਂਟਰਟੇਨਰ ਹਾਂ, ਅਤੇ ਸਾਡੀ ਡਿਕਸ਼ਨਰੀ 'ਚ ਨਫ਼ਰਤ ਤਾਂ ਹੋਣੀ ਨਹੀਂ ਚਾਹੀਦੀ। ਜੱਸੀ ਗਿੱਲ ਭਾਈ ਔਰ ਜਿਹੜੀ ਕੁਲਫੀ ਦੀ ਲਾਈ ਗਾਣਾ ਛੱਡ ਕੇ ਉੱਤੋਂ ਪੁਲਸੀਏ ਆ ਗਏ ਢਿੱਡ ਕੱਢ ਕੇ ਸਣੇ ਰੇੜੀਓ ਉਹ ਥਾਣੇ ਮੇਰੀ ਲੈ ਗਏ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੱਤੀ, ਤੁਸੀਂ ਵੇਖ ਰਹੇ ਹੋ ਚੈਨਲ ਸਤਰੰਗ ਅਤੇ ਪ੍ਰੋਗਰਾਮ ਸਤਰੰਗ ਸੈਲੀਬ੍ਰਿਟੀ, ਅਤੇ ਸਤਰੰਗ ਸੈਲੀਬ੍ਰਿਟੀ ਦੇ ਵਿੱਚ ਤੁਸੀਂ ਮੇਰੇ ਨਾਲ ਵੱਖੋ ਵੱਖਰੀ ਸੈਲੀਬ੍ਰਿਟੀਜ਼ ਨੂੰ ਦੇਖਦੇ ਰਹਿੰਦੇ ਹੋ, ਅਤੇ ਅੱਜ ਦਾ ਸਾਡਾ ਐਪੀਸੋਡ ਬਹੁਤ ਹੀ ਖਾਸ ਹੈ ਕਿਉਂਕਿ ਬਹੁਤ ਖਾਸ ਸੈਲੀਬ੍ਰਿਟੀ ਸਾਡੇ ਨਾਲ ਅੱਜ ਮੌਜੂਦ ਨੇ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਗੱਲਾਂ ਦੇ ਨਾਲ ਨਾਲ ਹੱਸਾਂਗੇ ਵੀ, ਅਤੇ ਹੱਸਣ ਦਾ ਜਿਹੜਾ ਡੋਜ਼ ਹੈ ਉਹ ਵੀ ਸਾਰਿਆਂ ਨੂੰ ਦੇਵਾਂਗੇ, ਕਿਉਂਕਿ ਬਹੁਤ ਹੀ ਪਿਆਰੇ ਆਰਟਿਸਟ ਅਤੇ ਕਾਮੇਡੀ ਕਿੰਗ ਜਸਵੰਤ ਸਿੰਘ ਰਾਠੌਰ ਸਾਡੇ ਨਾਲ ਮੌਜੂਦ ਨੇ। ਸੋ ਪਹਿਲਾਂ ਸਵਾਗਤ ਕਰਦੇ ਭਾਅ ਜੀ। ਸਤਿ ਸ਼੍ਰੀ ਅਕਾਲ ਭਾਅ ਜੀ। ਥੈਂਕ ਯੂ ਜੀ, ਥੈਂਕ ਯੂ ਸਤੀ ਜੀ, ਬਹੁਤ ਬਹੁਤ ਸ਼ੁਕਰੀਆ, ਅਤੇ ਚੈਨਲ ਸਤਰੰਗ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਭਾਅ ਜੀ, ਲਾਈਫ ਕਿਵੇਂ ਚੱਲ ਰਹੀ ਹੈ? ਲਾਈਫ ਉੱਦਾਂ ਹੀ ਚੱਲ ਰਹੀ ਹੈ ਜਿਵੇਂ ਕਿ ਗੱਡੀ ਚੱਲਦੀ ਹੈ, ਚਲਤੀ ਕਾ ਨਾਮ ਗਾੜੀ, ਕੁਛ ਵੀ ਹੋਵੇ ਕਹਿੰਦੇ ਅੱਕੋ ਥੱਕੋ ਨਾ ਅਤੇ ਥੱਕੋ ਅੱਕੋ ਨਾ, ਚੱਲਦੇ ਰਹਿਣਾ ਚਾਹੀਦਾ। ਸੋ ਮੈਨੂੰ ਇੱਦਾਂ ਲੱਗਦਾ ਕਿ ਹੁਣ ਦੁਬਾਰਾ ਸੱਤ ਰੰਗ ਦੇ ਵਿੱਚ ਕੋਈ ਆਪਾਂ ਰੰਗ ਦੀ ਗੱਲ ਕਰਨ ਆਏ ਹਾਂ, ਅਤੇ ਫਿਰ ਰੰਗੀਨ ਹੀ ਆ ਦੁਨੀਆ। 2 ਸਾਲ ਤੋਂ ਬਾਅਦ ਅੱਜ ਤੁਸੀਂ ਸਾਡੇ ਸਟੂਡੀਓ ਇੱਕ ਵਾਰ ਫੇਰ ਆਏ, ਸੋ ਪਹਿਲਾਂ ਤਾਂ ਬਹੁਤ ਬਹੁਤ ਥੈਂਕ ਯੂ। ਥੈਂਕ ਯੂ ਜੀ, ਥੈਂਕ ਯੂ। ਮੈਨੂੰ ਖੁਦ ਬੜਾ ਮਜ਼ਾ ਆਇਆ ਸੀ, ਮੈਂ ਕਿਹਾ ਚੈਨਲ ਸੱਤ ਰੰਗ ਪੰਜਾਬ ਆਏ ਹਾਂ ਤਾਂ ਫਿਰ ਚੈਨਲ ਸੱਤ ਰੰਗ ਜੀ, ਨਾ ਗਏ ਤਾਂ ਫਿਰ ਪੰਜਾਬ ਜਗ੍ਹਾ ਦੇ। ਚਲੋ ਥੈਂਕ ਯੂ ਸੋ ਮੱਚ ਭਾਅ ਜੀ। ਅਤੇ ਜੇ ਅੱਜ ਕੱਲ੍ਹ ਗੱਲ ਕਰੀਏ ਕਿ ਕਿਵੇਂ ਚੱਲ ਰਿਹਾ ਲਾਈਫ ਦੇ ਰੁਝੇਵੇਂ, ਕੀ ਚੱਲ ਰਹੇ ਨੇ ਰੁਝੇਵੇਂ? ਠੀਕ ਹੈ ਜੀ, ਇੱਧਰ ਹੁਣ ਪੰਜਾਬ 'ਚ ਬਿਜ਼ੀ ਹੋ ਗਏ ਹਾਂ ਥੋੜ੍ਹੇ ਜਿਹੇ, ਮਤਲਬ ਕੋਸ਼ਿਸ਼ ਤਾਂ ਹਮੇਸ਼ਾ ਤੋਂ ਸੀਗੀ ਪੰਜਾਬ ਤੋਂ ਗਏ ਹਾਂ ਯਾਰ, ਰੋਜ਼ੀ ਰੋਟੀ ਲਈ ਜਾਂਦਾ ਬੰਦਾ, ਬਾਕੀ ਖਿੱਚ ਕੇ ਵੀ ਉਹੀ ਲਿਜਾਂਦੀ ਆ, ਤੁਸੀਂ ਨਹੀਂ ਜਾਂਦੇ ਕਿਤੇ। ਪਹਿਲਾਂ ਉੱਥੇ ਗਏ ਸੀ ਬੰਬੇ, ਲੋਕ ਪੈਸਾ ਕਮਾਉਣ ਜਾਂਦੇ, ਮੈਨੂੰ ਲੱਗਦਾ ਮੈਂ ਸਿੱਖਣ ਗਿਆ ਸੀ ਉੱਥੇ ਕਿ ਕੰਮ ਇੱਥੇ ਕਰਨਾ ਹੈ, ਅਤੇ ਹੁਣ ਉੱਦਾਂ ਹੀ ਹੋਇਆ। ਹੁਣ ਸਟੈਂਡਅਪ ਵੀ ਹੋ ਰਿਹਾ ਜਿਹੜਾ ਇੱਕ, ਜਿਹਦੇ ਕਰਕੇ ਪਛਾਣ ਆ ਮੇਰੀ, ਅਤੇ ਫਿਲਮਾਂ ਵੀ ਕਰ ਰਹੇ ਹਾਂ। ਹੁਣ ਸਾਡੀ ਫਿਲਮ ਆ ਰਹੀ ਹੈ ਕੁਲਚੇ ਛੋਲੇ 11 ਨਵੰਬਰ ਨੂੰ, 2-3 ਪੰਜਾਬੀ ਹੋਰ ਫਿਲਮਾਂ ਉਹ ਵੀ ਤਿਆਰ ਨੇ, ਅਤੇ ਇੱਕ ਹਿੰਦੀ ਹੈ। ਬਸ ਐਵੇਂ ਫਿਲਮਾਂ ਅਤੇ ਸਟੈਂਡਅਪ ਮੇਨ ਜਿਹੜਾ ਮੇਰਾ ਟਾਰਗੇਟ ਸੀਗਾ ਉਹ ਸਿਨੇਮਾ ਹੀ ਸੀਗਾ, ਅਤੇ ਮੈਨੂੰ ਐਂ ਲੱਗਦਾ ਕਿ ਮਿਮਿਕਰੀ ਸਟੈਂਡਅਪ ਜਿੱਥੋਂ ਮੈਂ ਸ਼ੁਰੂਆਤ ਕੀਤੀ ਉਹ ਤਾਂ ਮੈਨੂੰ ਪਰਮਾਤਮਾ ਨੇ ਦਿੱਤੀ ਚੀਜ਼, ਮੈਂ ਖੁਦ ਕੀ ਕੀਤਾ। ਖੁਦ ਵੀ ਤੁਸੀਂ ਆਪਣੇ 'ਤੇ ਕੁਛ ਕੰਮ ਕਰਨਾ ਹੁੰਦਾ ਹੈ ਨਾ, ਸਿਰਫ ਉਹ ਵਾਹ ਵਾਹੀ 'ਚ ਬੰਦਾ ਕਈ ਵਾਰੀ ਰਹਿ ਜਾਂਦਾ। ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਜਦੋਂ ਇੱਕ ਚੀਜ਼ ਤੁਸੀਂ ਥੋੜ੍ਹੀ ਜਿਹੀ ਲੱਗਦਾ ਵੀ ਲੋਕ ਕਹਿਣ ਲੱਗ ਗਏ ਕਿ ਬਹੁਤ ਵਧੀਆ, ਤੁਸੀਂ ਦੂਜੀ ਚੀਜ਼ ਸਿੱਖਣੀ ਸ਼ੁਰੂ ਕਰੋ ਨਾਲ ਦੀ ਨਾਲ। ਅਤੇ ਵੈਸੇ ਵੀ ਅੱਜ ਕੱਲ੍ਹ ਡਿਪਾਰਟਮੈਂਟਲ ਸਟੋਰ ਦਾ ਜ਼ਮਾਨਾ ਆ, ਤੁਸੀਂ ਜਿੱਥੇ ਜਾਓ ਉੱਥੋਂ ਫਿਰ ਉੱਥੋਂ ਸਾਰਾ ਕੁਝ ਸਮਾਨ ਮਿਲ ਜਾਵੇ, ਸ਼ੈਂਪੂ ਵੀ, ਚੱਪਲਾਂ ਵੀ, ਦਾਲ ਮੂੰਗੀ ਵੀ। ਅਤੇ ਅੱਜ ਕੱਲ੍ਹ ਆਰਟਿਸਟ ਵੀ ਉੱਦਾਂ ਹੀ ਹੋਵੇ। ਅੱਜ ਕੱਲ੍ਹ ਜੀ ਮੈਂ ਉਹ ਪਹਿਲਾਂ ਵੀ ਗੱਲ ਕਰ ਰਹੇ ਸੀ, ਇਸ ਅੱਜ ਕੱਲ੍ਹ ਨਹੀਂ, ਮੈਨੂੰ ਲੱਗਦਾ ਜਦੋਂ ਆਪਾਂ ਪੁਰਾਣਾ ਥੋੜ੍ਹਾ ਇਤਿਹਾਸ ਦੇਖੀਆ ਸਾਡੇ ਪੰਜਾਬੀ ਫਿਲਮਾਂ ਦਾ, ਜਾਂ ਪੰਜਾਬੀ ਫਿਲਮ ਗੁਰਦਾਸ ਮਾਨ ਜਾਂ ਸੁਰਿੰਦਰ ਸ਼ਿੰਦ ਦਾ ਹੀਰੋ ਆਉਂਦੇ ਸੀ ਪਹਿਲਾਂ, ਅਤੇ ਸਿੰਗਰ ਵੀ ਸੀ, ਐਕਟਰ ਵੀ ਸੀ, ਅਖਾੜੇ ਵੀ ਲਾਉਂਦੇ ਸੀ। ਉੱਦਾਂ ਹਿੰਦੀ ਸਿਨੇਮਾ 'ਚ ਕੇ ਐਲ ਸਹਿਗਲ ਸਾਡਾ ਪੰਜਾਬੀ ਪਹਿਲਾ ਹੀਰੋ ਸੀ, ਉਹ ਸਿੰਗਰ ਵੀ ਸੀ, ਐਕਟਰ ਵੀ ਸੀ, ਬਹੁਤ ਅੱਛਾ ਵਕਤਾ ਵੀ, ਫਿਰ ਸੁਨੀਲ ਦੱਤ ਸਾਹਿਬ ਉਹ ਵੀ ਬਹੁਤ ਅੱਛੇ ਅਨਾਊਂਸਰ ਸੀਗੇ, ਮਤਲਬ ਮਲਟੀ ਟੈਲੈਂਟਡ ਲੋਕ ਸੀ, ਕਿਸ਼ੋਰ ਕੁਮਾਰ। ਅਤੇ ਉਹ ਵਿੱਚ ਜੇ ਦੌਰ ਇੱਕ ਬਦਲਿਆ ਜਦੋਂ ਚਿਹਰੇ ਨੂੰ ਦੇਖ ਕੇ ਹੀਰੋ ਬਣਨ ਲੱਗ ਗਿਆ, ਜਿਵੇਂ ਜੈਕੀ ਸ਼ਰੋਫ ਜਿਹਦੇ ਐਕਟਰ ਨਹੀਂ ਸੀ, ਸੁਨੀਲ ਸ਼ੈਟੀ ਸਾਹਿਬ ਇਹ ਐਕਟਰ ਨਹੀਂ ਸੀ ਬਟ ਪਰਸਨੈਲਿਟੀ ਸੀ, ਫਿਰ ਹੁਣ ਫਿਰ ਉੱਦਾਂ ਦਾ ਦੌਰ ਆ ਗਿਆ, ਇਤਿਹਾਸ ਦੁਬਾਰਾ ਆਪਣੇ ਆਪ ਨੂੰ ਦੁਹਰਾਉਂਦਾ। ਹੁਣ ਅੱਜ ਕੱਲ੍ਹ ਵੀ ਮਲਟੀ ਟੈਲੈਂਟਡ ਬੰਦੇ ਦਾ ਘੱਟ ਆਈ ਨਹੀਂ। ਅਤੇ ਭਾਈ ਇਤਿਹਾਸ ਜਿਵੇਂ ਦੁਬਾਰਾ ਦੁਹਰਾਉਂਦਾ ਹੈ ਨਾ, ਸੇਮ ਚੀਜ਼ ਆਪਾਂ ਜੇ ਗੱਲ ਕਰੀਏ ਬਾਲੀਵੁੱਡ ਦੇ ਵਿੱਚ, ਇੱਕ ਵਾਰ ਪਹਿਲਾਂ ਤੁਸੀਂ ਗਏ ਸੀ ਇੰਡੀਆਜ਼ ਲਾਫਟਰ ਚੈਲੰਜ, ਹੈ ਨਾ, ਅਤੇ ਹੁਣ ਇੰਡੀਆਜ਼ ਲਾਫਟਰ ਚੈਂਪੀਅਨ ਸੀਜ਼ਨ 2 ਦੁਬਾਰਾ ਫਿਰ ਆ ਗਿਆ ਹੈ ਨਾ, ਉਹਦੇ ਵਿੱਚ ਬਹੁਤ ਵਧੀਆ ਇੱਕ ਵਾਰ ਫਿਰ ਬਾਲੀਵੁੱਡ ਦੇ ਵਿੱਚ, ਕਿਉਂਕਿ ਲੋਕਡਾਊਨ ਤੋਂ ਬਾਅਦ ਸਾਰਾ ਕੰਮ ਖੜ ਗਿਆ ਸੀ, ਹੈ ਨਾ, ਅਤੇ ਹੁਣ ਇੱਕ ਵਾਰ ਫਿਰ ਦੁਬਾਰਾ ਫਿਰ ਕਿੱਦਾਂ ਰਿਹਾ ਉਹ ਟਾਈਮ, ਹੈ ਨਾ, ਉੱਥੇ ਦੇ ਸ਼ੂਟਸ? ਲੋਕਡਾਊਨ ਤਾਂ ਫਿਰ ਵਾਕਈ ਇੱਦਾਂ ਦਾ ਹੀ ਸੀਗਾ ਕਿ ਵਿੱਚ ਇੱਦਾਂ ਵੀ ਲੱਗਣ ਲੱਗ ਗਿਆ ਸੀ ਕਲਾਕਾਰਾਂ ਨੂੰ, ਜੇ ਇਹ ਨਹੀਂ ਖੁੱਲ੍ਹਿਆ ਤਾਂ ਕੀ ਕਰਾਂਗੇ, ਕਈ ਤਾਂ ਕਹਿੰਦੇ ਕੈਨੇਡਾ ਚਲ ਜਾਂਗੇ। ਮੈਂ ਸੋਚਿਆ ਵੀ ਢਾਬਾ ਖੋਲ੍ਹਣਾ ਕੀ ਕਰਨਾ, ਵੀ ਪੋਸਟਰ ਪਾਸਟਰ ਲਾ ਕੇ ਦਿੰਦਾ ਫਿਲਮੀ ਜਾਂ ਢਾਬਾ,
ਵੀ ਕੰਮ ਕੀ ਕਰਾਂਗੇ ਯਾਰ ਜੇ ਇੱਦਾਂ ਹੀ ਰਿਹਾ ਅਤੇ ਮੈਂ ਕਿਹਾ ਚਲੋ ਮੇਨ ਇੱਕ ਸੋਸ਼ਲ ਮੀਡੀਆ ਸਾਧਨ ਸੀਗਾ ਜਿੱਥੋਂ ਆਪਣੇ ਬੰਦੇ ਕੀੜੇ ਕੱਢੀ ਜਾਂਦਾ ਜੀ ਅਤੇ ਉੱਥੋਂ ਇੱਕ ਦੌਰ ਬਦਲਿਆ ਵੀ ਰੀਲਾਂ ਆਈਆਂ ਟਿਕਟੋਕ ਆਇਆ ਹੈ ਨਾ ਓ ਟੀ ਟੀ ਪਲੇਟਫਾਰਮ ਆਇਆ ਅਤੇ ਬਟ ਮੈਂ ਜਦੋਂ ਗਿਆ ਸੀਗਾ ਬੋਂਬੇ 2008 'ਚ ਲਾਫਟਰ ਚੈਲੰਜ ਦੇ ਥਰੂ ਅਤੇ ਉਦੋਂ ਸਪਨਾ ਸੀਗਾ ਉਹ ਮੰਚ 'ਤੇ ਪਰਫੋਰਮ ਕਰਨਾ ਰਾਜੂ ਸ਼੍ਰੀਵਾਸਤਵ ਇਹਨਾਂ ਨੂੰ ਦੇਖਦੇ ਹੁੰਦੇ ਸੀ ਵੀ ਯਾਰ ਅਸੀਂ ਵੀ ਜਾਣਾ ਘੁੱਗੀ ਭਾਅ ਜੀ ਗਏ ਸੀ ਭਗਵੰਤ ਭਾਅ ਜੀ ਗਏ ਸੀ ਅਤੇ ਇੱਕ ਸਪਨਾ ਸੀਗਾ ਵੀ ਇਹ ਜੋ ਅਸੀਂ ਕਰਦੇ ਹਾਂ ਯਾਰ ਇਹਦਾ ਪਲੇਟਫਾਰਮ ਬਣ ਗਿਆ ਹੁਣ ਵੀ ਜਿੱਥੇ ਜਾ ਕੇ ਤੁਸੀਂ ਪੂਰੇ ਵਰਲਡ 'ਚ ਅਤੇ ਉਹਦੀ ਤਿਆਰੀ ਵੀ ਕਰਦੇ ਸੀ ਉਦੋਂ ਮੈਂ ਗਿਆ ਸੀ ਮੈਂ ਇਮਾਨਦਾਰੀ ਨਾਲ ਦੱਸਾਂ ਕਿ ਉਦੋਂ ਮੈਂ ਗਿਆ ਤਾਂ ਸੀ ਬਟ ਮੈਨੂੰ ਲੋਕਾਂ ਨੇ ਪਸੰਦ ਵੀ ਕੀਤਾ ਬਟ ਮੈਂ ਖੁਦ ਖੁਸ਼ ਨਹੀਂ ਸੀਗਾ ਮੈਨੂੰ ਐਂ ਲੱਗਾ ਮੇਰਾ ਸੁਰ ਨਹੀਂ ਲੱਗਾ ਸੁਰ ਲੱਗਣਾ ਹੁੰਦਾ ਨਾ ਇੱਕ ਅਤੇ ਸਿੱਧੂ ਭਾਅ ਜੀ ਸੀਗੇ ਦੇਖੋ ਮੇਰੀ ਕਈ ਇੱਦਾਂ ਦੇ ਐਪੀਸੋਡ ਸੀ ਕਿ ਸਿੱਧੂ ਭਾਅ ਜੀ ਨੂੰ ਲੱਗਦਾ ਵੀ ਇਹ ਤਾਂ ਬੰਦਾ ਹੱਸਦਾ ਰਹਿੰਦਾ ਮੇਰੇ ਐਪੀਸੋਡ 'ਚ ਕਈ ਇਹਨੇ ਹੱਸੇ ਨਹੀਂ ਸੀ ਉਹ ਕਦੇ ਐਡਿਟ ਹੋ ਜਾਂਦਾ ਹਾਂ ਬਿਲਕੁਲ ਬਿਲਕੁਲ ਅਤੇ ਉਹਦਾ ਕਾਰਨ ਇਹ ਸੀਗਾ ਕਿ ਮੈਂ ਥੋੜ੍ਹਾ ਓਵਰ ਕੋਨਫੀਡੈਂਟ ਵੀ ਕਹਿ ਲਓ ਮੈਨੂੰ ਇੱਦਾਂ ਲੱਗਾ ਜਿਵੇਂ ਕਪਿਲ ਸ਼ਰਮਾ ਗਿਆ ਅਤੇ ਉਹ ਜਿੱਤ ਗਏ ਆ ਮੈਂ ਵੀ ਜਿੱਤ ਜੂੰਗਾ ਪਰ ਇੱਦਾਂ ਨਹੀਂ ਹੁੰਦਾ ਹਰ ਇੱਕ ਦੇ ਕਰਮ ਅਲੱਗ ਹੁੰਦੇ ਆ ਅਤੇ ਮੈਂ ਜਦੋਂ ਗਿਆ ਤਾਂ ਮੇਰੀ ਗੱਲ ਨਹੀਂ ਬਣੀ ਬਟ ਮੇਰੀ ਮਿਮਿਕਰੀ ਨੇ ਮੈਨੂੰ ਬਚਾ ਲਿਆ ਮਿਮਿਕਰੀ ਮੇਰੀ ਮੈਂ ਜਦਕਿ ਇੰਨੀ ਤਿਆਰੀ ਕੀਤੀ ਸੀ ਸਟੈਂਡਅਪ ਦੇ ਵਿੱਚ ਅਲੱਗ ਅਲੱਗ ਵਿਧਾ ਹੁੰਦੀ ਹੈ ਨਾ ਓਬਜ਼ਰਵੇਸ਼ਨ ਹੁੰਦੀ ਆ ਬੋਡੀ ਲੈਂਗੁਏਜ ਹੁੰਦੀ ਆ ਫੇਸ ਐਕਸਪ੍ਰੈਸ਼ਨ ਹੁੰਦੀ ਆ ਪੈਰੋਡੀ ਹੁੰਦੀ ਆ ਮਿਮਿਕਰੀ ਹੁੰਦੀ ਆ ਵਨ ਲਾਈਨਰ ਪੰਚ ਹੁੰਦੇ ਆ ਕਵੀ ਅਲੱਗ ਅਲੱਗ ਇਹਦੀਆਂ ਬਹੁਤ ਸ਼ੈਲੀਆਂ ਜੇ ਤੁਸੀਂ ਬਰੀਕੀ ਨਾ ਜਾਓ ਦੇਖਿਆ ਜਾਵੇ ਹਰ ਇੱਕ ਬੰਦਾ ਖੜਾ ਹੋਇਆ ਸਟੈਂਡਅਪ ਕਰਦਾ ਨਹੀਂ ਸਟੈਂਡਅਪ ਦੀਆਂ ਬਹੁਤ ਬਰੀਕੀਆਂ ਜਿਵੇਂ ਸਿਨੇਮਾ ਦੀ ਬੜੀਆਂ ਬਰੀਕੀਆਂ ਗਾਣੇ 'ਚ ਬੜੀ ਬਰੀਕੀਆਂ ਅਤੇ ਮੈਂ ਉਹਦੀ ਤਿਆਰੀ ਕੀਤੀ ਸੀ ਫੁੱਲ ਬਟ ਮੇਰੀ ਹਿੱਟ ਮਿਮਿਕਰੀ ਹੋਈ ਅਤੇ ਮੈਨੂੰ ਉਹ ਕੰਮ ਮਿਲਦਾ ਸੀ ਮਿਮਿਕਰੀ ਦਾ ਸੁਨੀਲ ਸ਼ੈਟੀ ਕਰ ਦਿਉ ਦਾਰਾ ਸਿੰਘ ਕਰ ਦਿਉ ਚਲੋ ਰੋਜ਼ੀ ਰੋਟੀ ਲੋਕਡਾਊਨ ਦੇ ਦੌਰਾਨ ਵੀ ਭਾਅ ਜੀ ਤੁਹਾਡੀਆਂ ਬਹੁਤ ਸਾਰੀਆਂ ਐਸੀਆਂ ਵੀਡੀਓਜ਼ ਉਹ ਤੁਹਾਡੀਆਂ ਹੀ ਸੀਗੀਆਂ ਮੈਨੂੰ ਦੱਸੋ ਕਿ ਕਿਸੇ ਨੇ ਹੋਰ ਨਹੀਂ ਕਰਕੇ ਕੁਝ ਕਰਤਾ ਜਿਵੇਂ ਸਨੀ ਦਿਓਲ ਉਹ ਮੈਨੂੰ ਕਈ ਵਾਰ ਲੱਗਦਾ ਸੀ ਮੈਂ ਕਿਹਾ ਭਾਅ ਜੀ ਤਾਂ ਮਤਲਬ ਕਿ ਆਪ ਬਾਲੀਵੁੱਡ ਦੇ ਵਿੱਚ ਕੰਮ ਕਈ ਵਾਰ ਹੋ ਜਾਂਦਾ ਨਾ ਕਿ ਬੰਦਾ ਯਾਰ ਬੰਦਾ ਮੈਨੂੰ ਐਂ ਲੱਗਾ ਕਿ ਯਾਰ ਚਲੋ ਉਹੀ ਹੈ ਨਾ ਵੀ ਉਦੋਂ ਗੱਲ ਐਂਟਰਟੇਨਮੈਂਟ ਦੀ ਸੀ ਵੀ ਚੱਲ ਉੱਦਾਂ ਦੀ ਕੋਈ ਗੱਲ ਵੀ ਨਹੀਂ ਸੀ ਉਹ ਲੋਕਾਂ ਦੀ ਆਵਾਮ ਦੀ ਗੱਲ ਸੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਅਤੇ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਉਹ ਵੀ ਇਹ ਫੀਲ ਕਰਦੇ ਹੋਣੇ ਆ ਅਤੇ ਮੈਨੂੰ ਐਂ ਲੱਗਾ ਵੀ ਐਂਟਰਟੇਨਮੈਂਟ ਵੀ ਹੋਵੇ ਅਤੇ ਅਸੀਂ ਇੱਕ ਫਰਜ਼ ਵੀ ਨਿਭਾਈਏ ਪੰਜਾਬੀ ਦਾ ਅਤੇ ਮੈਨੂੰ ਐਂ ਲੱਗਾ ਮੈਂ ਕੀ ਕਰ ਸਕਦਾ ਸੇਵਾ ਅਤੇ ਅਸੀਂ ਵੀ ਉਹ ਵਿੱਚ ਮੈਂ ਕੀਤਾ ਬਟ ਕ੍ਰੈਡਿਟ ਨਹੀਂ ਲਿਆ ਮੈਂ ਕਿਤੇ ਵੀ ਇੱਦਾਂ ਨਹੀਂ ਲਿਖਿਆ ਵੀ ਮੇਰੇ ਦੁਆਰਾ ਹੈ ਮੈਂ ਸੇਵਾ ਸੀ ਉਹ ਵੀ ਲੋਕ ਹੱਸ ਪੈਣ ਸ਼ਾਇਦ ਉਹਨਾਂ ਤੱਕ ਕਿਤੇ ਪਹੁੰਚ ਜਾਵੇ ਮੈਨੂੰ ਲੱਗੇ ਵੀ ਬਿਲਕੁਲ ਬਿਲਕੁਲ ਇੱਕ ਕਲਾ ਬੜਾ ਵੱਡਾ ਮਾਧਿਅਮ ਹੁੰਦਾ ਹਾਂਜੀ ਸਟਾਇਰ ਕਰਨ ਦਾ ਜੋ ਕਲਾ ਕਰ ਸਕਦੀ ਉਹ ਕੋਈ ਨਹੀਂ ਕਰ ਸਕਦਾ ਪੰਜਾਬ ਦੇ ਲੋਕਾਂ ਦੀ ਆਵਾਜ਼ ਦੁਨੀਆ ਤੱਕ ਪਹੁੰਚ ਜਾਂਦੀ ਹੈ ਇੱਕ ਆਰਟਿਸਟ ਦੇ ਜ਼ਰੀਏ ਹੈ ਨਾ ਤੁਹਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਦੇ ਜ਼ਰੀਏ ਬਹੁਤ ਲੋਕਾਂ ਤੱਕ ਉਹ ਗੱਲ ਕੋਸ਼ਿਸ਼ ਸੀ ਉਹ ਤੇ ਉਹ ਤਾਂ ਚਲੋ ਇੱਕ ਬਹੁਤ ਵੱਖਰਾ ਟੌਪਿਕ ਹੈ ਅਤੇ ਉਹ ਮੇਰੀ ਮਿਮਿਕਰੀ ਜਦੋਂ ਲਾਫਟਰ ਚੈਲੰਜ ਹਿੱਟ ਹੋ ਗਈ ਨਾ ਤਾਂ ਮੈਨੂੰ ਇੱਦਾਂ ਲੱਗਦਾ ਸੀ ਮੈਂ ਕਿਹਾ ਯਾਰ ਉਹ ਗੱਲ ਨਹੀਂ ਬਣੀ ਹੌਲੀ ਹੌਲੀ ਮੈਂ ਬੋਰ ਹੋ ਗਿਆ ਖੁਦ ਜਦਕਿ ਮੈਂ ਬਹੁਤ ਕੁਛ ਕਰ ਰਿਹਾ ਸੀਗਾ ਨਾਲ ਹੀ ਨਾਲ ਫਿਰ ਮੈਂ ਵਾਪਸ ਆ ਗਿਆ ਲੋਕਡਾਊਨ 'ਚ ਇੱਥੇ ਕੰਮ ਕਰਨ ਲੱਗ ਗਿਆ ਫਿਲਮਾਂ ਮੈਨੂੰ ਸ਼ੌਂਕ ਸੀ ਕਰਨ ਦਾ ਪੰਜਾਬੀ ਫਿਲਮਾਂ ਮਿਲੀਆਂ ਮੈਂ ਉਹ ਕਰ ਰਿਹਾ ਸੀ ਹਿੰਦੀ ਵੀ ਕਰ ਰਿਹਾ ਸੀ ਫਿਰ ਮੈਨੂੰ ਲੱਗਾ ਹੁਣ ਯਾਰ ਸਟੈਂਡਅਪ ਹੋਣਾ ਨਹੀਂ ਹੁਣ ਕਪਿਲ ਸ਼ਰਮਾ ਸ਼ੋਅ ਆ ਗਿਆ ਇੱਦਾਂ ਦੇ ਗੈਗ ਚੱਲਣੇ ਆ ਸਕਿੱਟਾਂ ਚੱਲੀਆਂ ਸਟੈਂਡਅਪ ਭੁੱਲ ਭੱਲ ਗਏ ਲੋਕ ਜਾਂ ਜੇ ਨਵੇਂ ਯੂਟਿਊਬਰ ਆ ਗਏ ਅਤੇ ਉਹ ਵੱਖਰਾ ਕਰ ਰਹੇ ਆ ਉਹਨਾਂ ਨੂੰ ਲੋਕ ਪਸੰਦ ਕਰ ਰਹੇ ਆ ਮੈਂ ਕਿਹਾ ਯਾਰ ਕੁਛ ਬਿਲੋ ਦਾ ਬੈਲਟ ਵੀ ਕਰਦੇ ਉਹ ਅਸੀਂ ਕਰਨਾ ਨਹੀਂ ਮੈਂ ਕਿਹਾ ਇਹ ਕਿੱਦਾਂ ਯਾਰ ਮੈਨੂੰ ਲੱਗਦਾ ਸਟੈਂਡਅਪ ਖਤਮ ਹੀ ਹੋ ਗਿਆ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹਿੰਮਤ ਨਹੀਂ ਹਾਰਨੀ ਵੀ ਜਦਕਿ ਮੈਂ ਸਟੈਂਡਅਪ ਹਾਂ ਅਤੇ ਮੈਂ ਭੁੱਲ ਹੀ ਗਿਆ ਸਟੈਂਡਅਪ ਅਤੇ ਮੈਂ ਫਿਲਮਾਂ ਕਰਨ ਲੱਗ ਗਿਆ ਅਤੇ ਮੈਨੂੰ ਫੋਨ ਆ ਰਿਹਾ ਪੰਕਜ ਸਾਰਸਵਾਲ ਜੀ ਜਿਹੜੇ ਡਾਇਰੈਕਟਰ ਹੈ ਉਹਨਾਂ ਦਾ ਆ ਰਿਹਾ ਮੈਂ ਚੱਕ ਹੀ ਨਹੀਂ ਰਿਹਾ ਮੈਂ ਗੱਲ ਕਰ ਹੀ ਨਹੀਂ ਰਿਹਾ ਮੈਨੂੰ ਲੱਗਾ ਵੀ ਯਾਰ ਇਹਨਾਂ ਨੇ ਉਹੀ ਉੱਦਾਂ ਦਾ ਸ਼ੋਅ ਬਣਾਉਣਾ ਹੋਣਾ ਨਵੇਂ ਬੰਦਿਆਂ ਨੇ ਖੜਾ ਕਰ ਦੇਣਾ ਐਵੇਂ ਮੈਨੂੰ ਕਈਆਂ ਨੇ ਕਿਹਾ ਵੀ ਨਾ ਜਾ ਯਾਰ ਅਜੇ ਅਤੇ ਉਹਨਾਂ ਨੇ ਮੈਨੂੰ ਫਿਰ ਅੰਮ੍ਰਿਤਸਰ ਬੁਲਾਇਆ ਪਹਿਲਾ ਆਡੀਸ਼ਨ ਵੀ ਮੇਰਾ ਉੱਥੇ ਹੋਇਆ ਸੀ ਉਹਨਾਂ ਨੇ ਮੈਨੂੰ ਪਹਿਲੀ ਵਾਰ ਗਿਆ ਸੀ ਉੱਥੇ ਹੋਇਆ ਸੀ ਅਤੇ ਉਹ ਸਿਰਫ ਗੱਲਬਾਤ ਤੋਂ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਮਿਮਿਕਰੀ ਮਤ ਕਰਨਾ ਬਹੁਤ ਹੋ ਗਈ ਫਿਰ ਮੈਂ ਮਿਮਿਕਰੀ 'ਤੇ ਹੀ ਬਣਾਇਆ ਸੀਗਾ ਵੀ ਕਿਉਂ ਨਹੀਂ ਕਰਨਾ ਉਹ ਕਹਿੰਦੇ ਵੀ ਉਹ ਪਰਮਿਸ਼ਨ ਨਹੀਂ ਦਿੰਦੇ ਸਾਡੀ ਵੀ ਮਿਮਿਕਰੀ ਕਰੋ ਕਿਉਂਕਿ ਸਾਨੂੰ ਗੁੱਸਾ ਚੜ੍ਹਦਾ ਆ ਅਤੇ ਚੈਨਲ ਵਾਲਿਆਂ ਨੂੰ ਗਾਲਾਂ ਕੱਢਦੇ ਐਕਟਰ ਵੀ ਤੁਸੀਂ ਕੀ ਕਰਾਉਂਦੇ ਰਹਿੰਦੇ ਹੋ ਮੈਂ ਕਿਹਾ ਡੋਂਟ ਵਰੀ ਮੈਂ ਉਹਨਾਂ ਦੀ ਪਰਮਿਸ਼ਨ ਲੈਣਾ ਮੈਂ ਉੱਥੇ ਇੱਕ ਆਈਟਮ ਬਣਾਈ ਸੀ ਵੀ ਮੈਂ ਪਰਮਿਸ਼ਨ ਲੈਣ ਜਾਂਦਾ ਦਾਰਾ ਸਿੰਘ ਦੀ ਅਕਸ਼ੇ ਕੁਮਾਰ ਉਹ ਬੜੀ ਹਿੱਟ ਹੋਈ ਅਤੇ ਉਸ ਪੰਕਜ ਸਾਰਸਵਾਲ ਜੀ ਨੂੰ ਬੜੀ ਪਸੰਦ ਆਈ ਕਹਿੰਦਾ ਹਾਂ ਯਾਰ ਇਹ ਨਵਾਂ ਪ੍ਰੈਜੈਂਟੇਸ਼ਨ ਹੈ ਅਤੇ ਇਸ ਵਾਰ ਉਹ ਮੇਰੇ ਮਗਰ ਪਏ ਸੀ ਕਿਉਂਕਿ ਉਹਨਾਂ ਕੋਲ ਬੰਦੇ ਚਾਹੀਦੇ ਸੀ ਕੁਛ ਤਾਂ ਨਵੇਂ ਆ ਗਏ ਅਤੇ ਉਹਨਾਂ ਨੇ 200-300 ਬੰਦਾ ਛਾਂਟਿਆ ਅਤੇ ਉਹਦੇ 'ਚੋਂ 50 ਰੱਖਣੇ ਸੀ ਅਤੇ ਮੇਰੇ ਮਗਰ ਪਏ ਰਹੇ 6 ਮਹੀਨੇ ਚੱਲ ਸਾਲ ਦਾ ਰਿਹਾ 6 ਮਹੀਨੇ ਮੇਰੇ ਮਗਰ ਪਏ ਰਹੇ ਅਤੇ ਫਿਰ ਮੈਨੂੰ ਉਹਨਾਂ ਨੇ ਕਨਵਿੰਸ ਕਰ ਹੀ ਲਿਆ ਕਹਿੰਦੇ ਯਾਰ ਦੇਖੋ ਮੈਂ ਐਕਟਰ ਆਦਮੀ ਹਾਂ ਟ੍ਰੇਨਡ ਐਕਟਰ ਮੈਂ ਫਿਰ ਵੀ ਇਹ ਲਗਾ ਹੁਆ ਹੂੰ ਸ਼ੋਅ ਵੋ ਬਣਾਨੇ ਸਟੈਂਡਅਪ ਕੇ ਅਤੇ ਸੇਮ ਮੈਂ ਤੁਮੇ ਕਹਿਤਾ ਹੂੰ ਮੁਝੇ ਲੋਕ ਕਹਿਤੇ ਹੈ ਕਿ ਯਾਰ ਤੁਮ ਕਿਉਂ ਕਰਤੇ ਰਹਤੇ ਹੋ ਇਹ ਸਭ ਇਹ ਸ਼ੋਅ ਵੋ ਐਕਟਰ ਹੋ ਐਕਟਰ ਕਰੋ ਐਕਟਿੰਗ ਵਾਲਾ ਕੰਮ ਕਰੋ
एक्टिंग तो कोई भी कर लेगा स्टेज वाला बंदा, वो तो आसान करवा लेते हैं लोग, डायरेक्टर है, प्रोड्यूसर है, एडिटिंग है, राइटर है, ये अकेला काम है, कोई नहीं कर सकता हज़ारों में, तुम क्यों नहीं करते? फिर मैंने लगा भी हाँ, कहता ये मौका है भाई, तुम नहीं होगे शो तो फिर भी आ जाएगा, लेकिन मुझे लगता तुम्हें फ़ायदा होगा इसका। तो मैं मनु आया ठीक है, मैं कहा यार चलो चलते हैं, कुछ नहीं है। तो फिर मैं मेहनत की, इदा नहीं, मैं मैंने फिर दो टाइम, मैं कदों आ, फिर उस तो बाद मैं सारा छड़ता, मैं 40-50 दिन मैं तो मेरे दो गुरप्रीत ब्रदर हैरी अं बह के ना, मतलब अपने आप एनालिसिस किया भी नवे बंद जाना हूँ यार, दोबारा फिर एक बार फिर वो होया महाराज ने मेहनत का होया, वो इदा नहीं है भी दिन रात की मेहनत सी, तो वो फिर मैंने ऐसा ही मैं इतों उपर उठ के दिखाना भी मैं मिमिक्री नहीं गली करता, मैं एक्टर भी हाँ, मैंने डायरैक्टर एक्टिंग भी दिया, एक्टर भी है बंदा, तो मैं होर भी गल् आदि ऑब्जरवेशन भी आती सारा, तो वह क्लिक हुई चीज़ा, तो वह इन्ना कह लो बरूद ही इन्ना अंदर से, मतलब कह लो कलाकार अंदर हों गुबार भरया हो फटिया उत्थे जाके, जो फटन लगा होर मैं रैला जहा हो उदो शो बंद हो गया, जो मैं लगा भी सुर लग गया, इदा होया मेरे ना, ते खैर चलो कहने मतलब कलाकार लाइफ च जिदा चलदियां रहनियां चलदियां रहनियां, बट उहदा फायदा होया आर्टिस्ट लाइन च तां ज्यादातर इह देखण नूं मिलदा है ना भाई कि कई बार आपां जिहड़ी चीज़ नाल उम्मीदां ज्यादा लगा लैंदे आ उह ज्यादा देर ना कम करन तां मोटिवेट डीमोटिवेट वाला चलदा रहिंदा सीन है ना, यह अप्स एंड डाउन है, यह मैंने लगता होने भी चाहिए है, जे नहीं होणगे तुसीं निखरदे नहीं, तुसीं तिखे नहीं हुंदे, उह पंजाबी च कहावत है ना वेले नूं बगार भली, कुछ नहीं है कम करदे रहो, किसी नूं नहीं पता तुसीं पैसे ले या किदां ले, लोकां नूं कम दिखदा है, वो ही एंड ऑफ द डे तुहाडे काम तो ही लोगों ने अंदाजा लाना, तुहाडियां गल्लां भी रह जाणियां धरियां धराइयां, तुहाडे सपने गल ये वो जिन्हों पंजाबी जुगाड़ कहिंदे आ वो तक लाना आए ही नहीं कदे, तो वो चीज़ा सारिया बै पिछे आ, एंड ऑफ द डे कम 70 mm ते तुहाडा कीता टीवी ते कीता जिहड़ा कैमरा, इहदे जिहड़ी पिछली दुनिया ना वो इहदे वाया इत्थों आउंदी है, ये सगे रहो। तो भाजी हूँ जिमें तुम गल क्या कि जो अमृतसर गए है ना पंकज जी को मिलन, तो उत्थे तुसीं कहा कि परमिशन वाली गल कही मैं मतलब कि मैं करूँगा है ना, तो किदां दी फिर वो स्क्रिप्ट सी तुसीं? वो तो मैं 2008 च कीती सी, इस बार मैं उन्होंने ये किया कहिंदे मिमिकरी, मैं कहा सर मैं प्लीज़, मैं कहा मिमिकरी करूँगा लेकिन मैं उसको यूज़ करूँगा, मिमिकरी मैं कहा भी मैनूं आंदी है, मैं 150 बंदियां दी करदा, बट लोगों को पता आ, मैं क्या भी मेरे जड़े आले दुआले 250 बंदा ना सर्कल, वह नहीं तुम्हें जीण दिता होंगे जी, दुनिया को भावें चंगा लगता होाजी सेम उ फिर करी जाने तो सुनया हो ना, जब करो तो नवे ढंग ना करो, मैं उन्होंने जवाब देना ही यार, मेरी जिम्मे मेरी वाइफ आ, मेरे घर के मेरे ब्रदर है दोस्त है, वह कह यार आ की किया इन्ना हूँ होया की होया, मेरे जोड़े क्रिटिक्स से वह भी कहे यार इस बार तू मतलब कमाल ही से अलग ही सो तो कंपीटिशन च नहीं सगा, मैं उही सुनना सी, क्योंकि वह कारण यह नहीं कि वो माड़े है या मैं चंगा, मेरी अपनी दौड़ आ, मैं बहुत सालों का लगा हुआ, मैं जो अपने लैवल से जिंदगी देखिया ऑब्जरवेशन की है, वह मंच हूँ आया, हूँ मैं फील होया कि मैं थले मैं इदा हाँ स्टेज पर, जो 15-20 मिनट है वह मैं राजा, तो उत्थे मैं पता मेरी सुनो मैं दुनिया को किदा एंगल ना देखना किमें हासा हसाना है, वो फिर मैं हूँ मेरा सुर लगा, इन्ने साल बाद देखो किन्ने साल लग गए 14 साल बाद मेरा सुर लगा, लोग कहते भी एकदम ही हिट हो जाइए, 14 साल बाद मैं 2008 च गया ही मैं जो बनन वो मेरे हूँ बनी है गल, पर नहीं भाजी थानू पंजाबी ऑडियंस ने बहुत देर पहला ही एक्सैप्ट कर ले जो MH1 दे विच, हाँ जी हाँ जी वो साढ़े उदो करदे हाँ जी हाँ जी उदो तो ही लोग मतलब कि थोड़े नाल जुड़ गए सीगे, मैं कहना कि कपिल शर्मा दुनिया के एडे वे कॉमेडियन बन चुके हैं है ना, उन्होंने जे मतलब कि हराया तो एक बंदा हो खुद भी कहते होंगे कई बार पैग ला उन्होंने हरा एक बंदा ही है वो है सामने साढ़े बैठे जिस हराना होना चलो की है जी शो के मतलब मैंने इतना लगता कि एक उदर सुर हों जिमें भलवान दो घुलते हैं ना जे एक हारेगा तो वही कुश्ती है इदा ही जो कॉन्टेस्ट है ये चैनलों के आ बड़िया चीज़ा होंगे बट उदों प्योर सगा उदों लास्ट से साडा अड़ गया ही काम दोनों ते हासा नहीं पाया ग्रांड फिनाले अज जो देखता ना उन्होंने पुराने एपीसोड उदों की होंगे जो तुम कंपीटिशन च होंगे हो ना तुम प्रैशर च होंगे हो तुम सिर अपना ही पिया होंगे तुम्हें तुम नाल बंदे ए सोचते भी यह माड़ा ही हो वधिया ना हो बट जो मैं तबार देखता उस क्या बंदे से कमाल कमाल के बंदे से इदा के बंदे भी सके जे एक एपीसोड निकल गए बट कमाल का कॉन्टेंट से जे कपिल भाई की गल करिए उन्होंने बड़ा वधिया सगा यार ऑब्जरवेशन उ सुर उन्होंने लगा मेरा सुर उदो नहीं लगा ही मेरा सुर हूँ लगना शुरू होया हर एक का टाइम थोड़ी तुलना किसी नाल नहीं हैगी आप इंस्पिरेशन लै सकते हैं किसी को बट इदा नहीं कह सकते कि यदा इन्ने साल या इन्नी उम्र चो आके हिट होया मैं भी उदा हूँ नहीं मेरे कर्म मेरे नाल है मैं पता नहीं मेरा शुक्रवार किहड़ा लिखा हुआ ईश्वर ने मेरा सिर्फ फर्ज कम करना है तो मेरा जिहड़ा बिलीव है सीखण च है कि अपना गोदाम इन्ना भर के रखो कि जो अकाल पवे ना तुहाडी दुकान ते रश होवे
ਬਿਲਕੁਲ ਤੇ ਭਾਈ ਮੈਂ ਚਾਹੁੰਦਾ ਕਿ ਹੁਣ ਗੱਲਾਂ ਦੇ ਨਾਲ ਨਾਲ ਜਿੱਦਾਂ ਵੀ ਤੁਹਾਡਾ ਦਿਲ ਕਰਦਾ ਕਿਸੇ ਦੀ ਮਿਮਿਕਰੀ ਹੋ ਜੇ ਕਿ ਸਾਡੇ ਜਿਹੜੇ ਸਾਹਮਣੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਡੋਜ਼ ਮਿਲਦਾ ਰਹੇ ਨਾਲ ਹਾਸੇ ਦਾ ਹੈ ਨਾ ਅੱਛਾ ਅੱਛਾ ਲੋਕਡਾਊਨ ਦੇ ਵਿੱਚ ਨਾ ਇੱਕ ਆਈਟਮ ਬਣਾਈ ਸੀਗੀ ਕਿ ਲੋਕਡਾਊਨ ਹੋ ਗਿਆ ਕਲਾਕਾਰ ਐਂ ਲੱਗਣਾ ਕਿ ਯਾਰ ਇੱਦਾਂ ਹੀ ਚੱਲਦਾ ਰਿਹਾ ਤਾਂ ਕਿਵੇਂ ਅਤੇ ਮੁੜ ਕੇ ਕਿਸ ਕੋਈ ਸੋਚਣ ਲੱਗ ਗਿਆ ਕੋਈ ਕੀ ਕਰਾਂਗੇ ਖੇਤੀਬਾੜੀ ਕਰਾਂਗੇ ਸਬਜ਼ੀਆਂ ਵੇਚਾਂਗੇ ਕਿੱਦਾਂ ਅਤੇ ਉੱਦਾਂ ਹੀ ਹਾਸਾ ਮੈਂ ਕਿਹਾ ਲੇਕਿਨ ਸਾਡੇ ਫੈਨ ਤਾਂ ਹੈਗੇ ਹੀ ਆ ਕਲਾਕਾਰਾਂ ਦੇ ਅਤੇ ਜਿਵੇਂ ਰੱਬ ਨਾ ਚਾਹੇ ਕਲਾਕਾਰਾਂ ਨੂੰ ਜੇ ਇੱਦਾਂ ਉਹ ਕਰਨਾ ਪੈ ਜਾਣ ਉਹ ਕੀਤਾ ਸੀਗਾ ਨਾ ਇਹ ਲੋਕਡਾਊਨ ਦੇ ਵਿੱਚ ਅਤੇ ਉਹ ਮੈਨੂੰ ਬੜੀ ਫਨੀ ਲੱਗਦੀ ਕਈ ਵਾਰੀ ਉਹ ਡਿਮਾਂਡ ਕਰਦੇ ਆ ਅਤੇ ਉਹਦੇ ਵਿੱਚ ਜਿਵੇਂ ਮੈਂ ਨਵੀਂ ਮਿਮਿਕਰੀ ਕੀਤੀ ਸੀ ਆਪਣੀ ਜੱਸੀ ਗਿੱਲ ਭਾਈ ਦੀ ਹੈ ਨਾ ਮੈਂ ਕਿਹਾ ਜੋ ਇੱਦਾਂ ਹੀ ਜਿਵੇਂ ਮੈਂ ਫਿਰ ਮੈਂ ਤਾਂ ਢਾਬਾ ਖੋਲ੍ਹ ਲਾਂਗਾ ਅਤੇ ਉਹ ਜੋ ਕੁਲਫੀਆਂ ਵੇਚਣ ਲੱਗ ਜਾਂਦਾ ਬੰਦਾ ਅਤੇ ਉੱਧਰ ਪੁਲਿਸ ਵਾਲੇ ਵੀ ਤੰਗ ਕਰਦੇ ਆ ਨਾ ਵੀ ਉਹ 6 ਵੱਜ ਗਏ ਬੰਦ ਕਰੋ ਸ਼ਟਰ ਸ਼ੁਟਰ ਜੇ ਉਹ ਲੋਕਡਾਊਨ 'ਚ ਮੈਂ ਹਾਸੇ ਵਾਲੀਆਂ ਗੱਲਾਂ ਬਹੁਤ ਹੋਈਆਂ ਸ਼ਟਰ 'ਤੇ ਜਿਵੇਂ ਕਿਰਿਆਨੇ ਦੀ ਦੁਕਾਨ 'ਤੇ ਲਿਖਿਆ ਹੁੰਦਾ ਸੀਗਾ ਕਿ ਦੁਕਾਨ ਬੰਦ ਰਹੇਗੀ ਤਾਂ ਅਗਰ ਕੁਛ ਚਾਹੀਏ ਤਾਂ ਇਸ ਨੰਬਰ 'ਤੇ ਫੋਨ ਕਰੋ ਥੱਲੇ ਨੰਬਰ ਦਿੱਤਾ ਹੁੰਦਾ ਜੀ ਬੰਦਾ ਫੋਨ ਕਰਦਾ ਭਾਅ ਜੀ ਤੇਲ ਹੈਗਾ ਕਹਿੰਦਾ ਆ ਪਿਛਲੇ ਦਰਵਾਜ਼ੇ ਤੋਂ ਆ ਜਾ ਪਿੱਛੋਂ ਦੇ ਵੀ ਜਾ ਰਹੇ ਸੀਗੇ ਸਾਰਾ ਚੱਲੀ ਜਾਂਦਾ ਸੀ ਅਤੇ ਉੱਥੇ ਫੋਨ ਫਿਰ ਆਇਆ ਦੁਕਾਨਦਾਰ ਨੇ ਚੱਕਿਆ ਕਹਿੰਦਾ ਹੈਲੋ ਕਹਿੰਦੇ ਭਾਅ ਜੀ ਸਰੋਂ ਦਾ ਤੇਲ ਹੈਗਾ ਕਹਿੰਦਾ ਹਾਂਜੀ ਕਹਿੰਦਾ ਪਿਓਰ ਕਹਿੰਦਾ ਲਾ ਕੇ ਕਹਿੰਦਾ ਬਾਹਰ ਆ ਜਾਗਾ ਤੂੰ ਕਹਿੰਦਾ ਪੰਜਾਬ ਪੁਲਿਸ ਇੱਦਾਂ ਦੀਆਂ ਬਹੁਤ ਗੱਲਾਂ ਹੋਈਆਂ ਲੋਕਡਾਊਨ 'ਚ ਨਾ ਉਹ ਹੁਣ ਤਾਂ ਲੋਕਾਂ ਨੂੰ ਅੱਛਾ ਇੱਕ ਵਾਰ ਬਾਅਦ ਮੈਂ ਨੋਟਿਸ ਕਰਦਾ ਹੋਰ ਆਪਾਂ ਆਈਟਮ 'ਤੇ ਵੀ ਆਉਂਦੇ ਹਾਂ ਮੈਨੂੰ ਐਂ ਲੱਗਾ ਸੀਗਾ ਉਦੋਂ ਜਦੋਂ ਮੈਨੂੰ ਐਨਾਲਿਸਿਸ ਹੋਇਆ ਕਿ ਰੱਬਾ ਇੱਕ ਵਾਰ ਖੋਲ੍ਹ ਦੇ ਹੁਣ ਨਹੀਂ ਗਲਤੀਆਂ ਕਰਦੇ ਵੀ ਹੁਣ ਸਾਰਿਆਂ ਨਾਲ ਚੰਗਾ ਰਹਾਂਗੇ ਹੈ ਨਾ ਮੈਨੂੰ ਸਾਰੇ ਵੀ ਆਲੇ ਦੁਆਲੇ ਲੱਗ ਰਹੇ ਵੀ ਮਾਫੀਆਂ ਮੰਗਦੇ ਫਿਰਦੇ ਆ ਵੀ ਯਾਰ ਬੜਾ ਔਖਾ ਹੋ ਗਿਆ ਦੁਬਾਰਾ ਖੋਲ੍ਹ ਜੇ ਅਤੇ ਹੁਣ ਸਾਰਿਆਂ ਨਾਲ ਚੰਗਾ ਰਹਾਂਗੇ ਤਕਲੀਫ ਨਹੀਂ ਦੇਵਾਂ ਮਾੜਾ ਖੁੱਲ੍ਹਿਆ ਤਾਂ ਫਿਰ ਉੱਦਾਂ ਹੀ ਹੋ ਗਿਆ ਫਿਰ ਉਹੀ ਗੱਲ ਮਤਲਬ ਬੰਦਾ ਹਾ ਇਹ ਸਭ ਤੋਂ ਤਕੜਾ ਜਾਨਵਰ ਬੰਦਾ ਹੀ ਆ ਫਿਰ ਉਹੀ ਗਲਤੀਆਂ ਅਸੀਂ ਕਰ ਰਹੇ ਹਾਂ ਫਿਰ ਉਹੀ ਸ਼ਰਾਬਾਂ ਕਬਾਬਾਂ ਪੀ ਕੇ ਫਿਰ ਉਹੀ ਸੜਕਾਂ 'ਤੇ ਥੁੱਕ ਰਹੇ ਹਾਂ ਫਿਰ ਦਰਖਤ ਵੱਢ ਰਹੇ ਹਾਂ ਕਿੰਨਾ ਜੇ ਆਪਾਂ ਗੱਲ ਕਰੀਏ ਇਨਵਾਇਰਮੈਂਟ ਦੀ ਵੀ ਕਿੰਨਾ ਸਾਫ਼ ਹੋ ਗਿਆ ਸੀ ਹੈ ਨਾ ਲੋਕਡਾਊਨ ਦੇ ਦੌਰਾਨ ਹਰ ਇੱਕ ਬੰਦਾ ਗੱਲ ਕਰਦਾ ਸੀ ਬਾਹਰ ਨਿਕਲ ਕੇ ਯਾਰ ਕਿੰਨੀ ਸਾਫ਼ ਸੁਥਰੀ ਨੇਚਰ ਹੋ ਚੁੱਕੀ ਹੈ ਨਾ ਕਿਤੇ ਪੋਲਿਊਸ਼ਨ ਨਹੀਂ ਹੈ ਕੁਛ ਵੀ ਨਹੀਂ ਹੈਗਾ ਕਿਉਂਕਿ ਉਸ ਟਾਈਮ ਨਾ ਗੱਡੀਆਂ ਚੱਲਦੀਆਂ ਸੀ ਨਾ ਕੋਈ ਹੋਰ ਸੀਗਾ ਹੈ ਨਾ ਅਤੇ ਜਦੋਂ ਫਿਰ ਹੁਣ ਉਸ ਤੋਂ ਬਾਅਦ ਜੇ ਦੁਬਾਰਾ ਅੱਜ ਦੀ ਡੇਟ 'ਚ ਦੇਖੀਏ ਫਿਰ ਉੱਦਾਂ ਹੀ ਸਾਰਾ ਮਾਹੌਲ ਹੋ ਚੁੱਕਿਆ ਇਹ 'ਚ ਕਸੂਰਵਾਰ ਅਸੀਂ ਖੁਦ ਹੀ ਹਾਂ ਅਸੀਂ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਸਿਰ 'ਤੇ ਪੈਂਦੀ ਉਦੋਂ ਤਾਂ ਕਰ ਲੈਂਦੇ ਬਾਅਦ 'ਚ ਉਹਨੂੰ ਫੋਲੋ ਨਹੀਂ ਕਰਦੇ ਹਰ ਚੀਜ਼ ਨੂੰ ਅਤੇ ਚਲੋ ਖੈਰ ਇਹਦੇ ਵਿੱਚ ਤਾਂ ਆਪਾਂ ਤਾਂ ਕਲਾਕਾਰ ਚੌਂਕੀਦਾਰ ਹੁੰਦਾ ਹੋਕਾ ਦੇ ਸਕਦਾ ਆਪਣੀ ਕਲਾ ਰਾਹੀਂ ਜਾਂ ਵਿੱਚ ਸਿਆਣੀ ਜੀ ਗੱਲ ਕਰਕੇ ਬਾਕੀ ਸਾਰੇ ਸਿਆਣੇ ਹੀ ਆ ਮੈਂ ਸੋਰੀ ਗੱਲ ਵਿੱਚ ਕੱਟ ਗਿਆ ਜੱਸੀ ਗਿੱਲ ਭਾਅ ਜੀ ਦੀ ਗੱਲ ਕਰ ਰਹੇ ਸੀ ਹੈ ਨਾ ਕਿ ਉਹਨਾਂ ਦੀ ਉੱਪਰ ਆਈਟਮ ਕਰੀ ਸੀ ਤਿਆਰ ਸਾਰੇ ਸਿੰਗਰਾਂ ਦਾ ਕੀਤਾ ਸੀ ਮੈਂ ਕਨਵਰ ਗਰੇਵਾਲ ਹੰਸ ਭਾਅ ਜੀ ਅਤੇ ਉਹ ਜੇ ਜਿਵੇਂ ਕਨਵਰ ਗਰੇਵਾਲ ਭਾਅ ਜੀ ਨਾ ਉਹਦੇ ਤੋਂ ਸਟਾਰਟ ਕਰਦੇ ਹਾਂ ਮੈਨੂੰ ਯਾਦ ਨਹੀਂ ਮੋਟੀ ਮੋਟੀ ਮੁੱਦੇ ਤੁਸੀਂ ਕਹਿਤਾ ਮੈਂ ਜਿੰਨਾ ਬੋਲਦਾ ਵਿੱਚ ਭੁੱਲ ਵੀ ਸਕਦਾ ਹਾਂ ਹੈ ਅਤੇ ਉਹ ਆ ਕੇ ਸਾਰਿਆਂ ਨੂੰ ਸਮਝਾਉਂਦੇ ਪੁਲਿਸ ਪੰਜਾਬ ਪੁਲਿਸ ਆਪਣੀ ਇੱਦਾਂ ਨਾ ਹੁੰਦਾ ਅਤੇ ਚਾਰ ਵੇਚ ਰਹੇ ਆ ਹੈ ਨਾ ਕਨਵਰ ਗਰੇਵਾਲ ਭਾਅ ਜੀ ਅੰਬ ਦਾ ਚਾਰ ਟਿਊ ਦਾ ਚਾਰ ਇਹ ਭਾਈ ਇਹ ਚਾਰ ਸਰੋਂ ਦੇ ਤੇਲ 'ਚ ਤਿਆਰ ਕੀਤੇ ਆ ਭਾਈ ਜਿਵੇਂ ਲਾਇਆ ਹੁੰਦਾ ਨਾ ਅਤੇ ਉੱਥੋਂ ਆ ਕੇ ਡੰਡਾ ਪੈਂਦਾ ਕਹਿੰਦਾ ਓਏ ਕਹਿੰਦਾ ਚਾਰ ਵੇਚੀ ਆ ਨਾ ਤੈਨੂੰ ਲੋਕਡਾਊਨ ਲੱਗਾ ਹੋਇਆ ਕਹਿੰਦਾ ਅੱਛਾ ਨਾ ਬਾਹਰ ਉੱਥੇ ਆਈ ਫੋਨ ਹੈ ਕਹਿੰਦਾ ਵੇਚਣੇ ਚਾਰ ਰੱਖਿਆ ਆਈ ਫੋਨ ਨਹੀਂ ਨਹੀਂ ਆਈ ਫੋਨ ਨਹੀਂ ਆਹੀ ਫੋਨ ਇੱਕੋ ਹੀ ਕਹਿੰਦਾ ਉਹ ਜਦੋਂ ਡੰਡਾ ਪੈਂਦਾ ਫਿਰ ਉਹ ਕਹਿੰਦਾ ਸਰ ਸਰ ਵਿੱਚ ਬਾਸ ਪੁਲਿਸ ਦਾ ਪੋਰਾ ਨੀ ਬਿਸ਼ਵਾਸ ਪੁਲਿਸ ਦਾ ਉਹ ਲੰਮਿਆਂ ਪਾ ਲੈਣਗੇ ਵੀ ਬਾਜ ਪਟਾ ਚੜ੍ਹਾ ਦੇਣਗੇ ਵੀ ਬਾ ਨਾ ਜਾਈ ਪੁਲਿਸਾਂ ਦੇ ਵਿਹੜੇ ਨਹੀਂ ਤਾਂ ਢਾ ਲੈਣਗੇ ਵੀ ਬਾਜ ਆਵੇ ਠੀਕ ਹੈ ਫਿਰ ਕਹਿੰਦਾ ਉਹ ਜੱਸੀ ਗਿੱਲ ਭਾਅ ਜੀ ਕਹਿੰਦਾ ਉਹ ਕੁਲਫੀ ਦੀ ਰੇਹੜੀ ਲਾਉਂਦੇ ਆ ਅਤੇ ਉਹਨਾਂ ਦੇ ਵੀ ਡੰਡੇ ਡੁੰਡੇ ਪੈ ਗਏ ਲੋਕਡਾਊਨ 'ਚ ਰੇਹੜੀ ਚੱਕ ਕੇ ਲੈ ਜਾਂਦੇ ਪੁਲਿਸ ਵਾਲੇ ਕਮੇਟੀ ਵਾਲੇ ਉਹ ਆ ਕੇ ਕਹਿੰਦੇ ਜਦੋਂ ਗਰੁੱਪ ਬੈਠਾ ਕਹਿੰਦਾ ਉਹ ਰੇੜੀ ਕੁਲਫੀ ਦੀ ਲਾਈ ਗਾਣਾ ਛੱਡ ਕੇ ਉੱਤੋਂ ਪੁਲਸੀਏ ਆ ਗਏ ਢਿੱਡ ਕੱਢ ਕੇ ਸਣੇ ਰੇੜੀ ਉਹ ਥਾਣੇ ਮੇਰੀ ਲੈ ਗਏ ਨਾਲੇ ਕੁਲਫੀਆਂ ਖਾਣ ਕੱਢ ਕੱਢ ਕੇ ਉਹ ਪਾ ਕੇ ਲੰਮਾ ਮੈਨੂੰ ਥਾਣੇ ਉਹ ਡੰਡੇ ਲਾਈ ਜਾ ਨਾਲੇ ਡੰਡੇ ਲਾਈ ਇਵੇਂ ਦਾ ਕੁਛ ਸੀਗਾ ਮੈਨੂੰ ਵਰਡਿੰਗ ਨਹੀਂ ਯਾਦ ਫਿਰ ਆਪਾਂ ਪ੍ਰੋਪਰ ਕਦੇ ਕਰਾਂਗੇ ਅਤੇ ਇਵੇਂ ਸੀਗੀ ਵੀ ਉਹ ਬੜਾ ਮੈਂ ਕਿਹਾ ਯਾਰ ਫਿਰ ਲੋਕਡਾਊਨ ਖੁੱਲ੍ਹਿਆ ਫਿਰ ਕਲਾਕਾਰ ਪ੍ਰੋਗਰਾਮ ਹੋਣ ਲੱਗੇ ਸਾਰਾ ਕੁਛ ਫਿਰ ਉੱਦਾਂ ਹੀ ਅਤੇ ਬੜਾ ਚੰਗਾ ਲੱਗਣ ਲੱਗ ਗਿਆ ਅਤੇ ਮੈਨੂੰ ਵੀ ਇੱਦਾਂ ਲੱਗਾ ਮੈਂ ਕਿਹਾ ਯਾਰ ਵੀ ਜੀ ਨਹੀਂ ਇੱਦਾਂ ਕਦੇ ਹੋਇਆ ਕੀ ਕਰਾਂਗੇ ਇੱਕ ਸੋਸ਼ਲ ਮੀਡੀਆ ਸੀਗਾ ਅਤੇ ਸੋਸ਼ਲ ਮੀਡੀਆ ਇੱਕਦਮ ਬੂਮ ਹੋ ਗਿਆ ਟਿਕਟੋਕ ਬੰਦ ਹੋ ਗਿਆ ਰੀਲਾਂ ਆ ਗਈਆਂ ਹੈ ਨਾ ਅੱਜ ਕੱਲ੍ਹ ਮੈਂ ਜਦੋਂ ਕਈ ਵਾਰੀ ਚਰਚਾ ਵੀ ਕਰ ਰਹੇ ਸੀ ਪਿੱਛੇ ਬੈਕ ਸਟੇਜ ਕਿ ਫੈਨ ਬੜੇ ਬਦਲ ਗਏ ਜਿਵੇਂ ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਪੜ੍ਹਦੇ ਸੀ ਫਿਰ ਰਜੇਸ਼ ਖੰਨਾ ਅਮਿਤਾਭ ਬੱਚਨ ਇਹਨਾਂ ਦੇ ਫੈਨ ਹੁੰਦੇ ਸੀ ਆਟੋਗ੍ਰਾਫ ਵਾਲੇ ਵੀ ਜਦੋਂ ਕਹਿੰਦੇ ਉਹਨਾਂ ਦੀ ਇੰਪਾਲਾ ਗੱਡੀ ਲੰਘਦੀ ਸੀ ਨਾ ਚਿੱਟੀ ਅਤੇ ਉਹ ਲਾਲ ਹੋ ਜਾਂਦੀ ਸੀ ਕੁੜੀਆਂ ਚੁੰਮ ਚੁੰਮ ਕੇ ਲਿਪਸਟਿਕ ਨਾਲ ਲਾਲ ਕਰ ਦਿੰਦੀਆਂ ਇੱਦਾਂ ਦੇ ਫੈਨ ਖੂਨ ਨਾਲ ਲੈਟਰ ਲਿਖਦੇ ਹੁੰਦੇ ਸੀਗੇ ਹੈ ਨਾ ਰਿਤਿਕ ਰੋਸ਼ਨ ਨੂੰ ਉਦੋਂ ਇੱਦਾਂ ਦਾ ਦੌਰ ਵੀ ਆਇਆ
ਫਿਰ ਫੋਟੋਗ੍ਰਾਫ ਦਾ ਆ ਗਿਆ ਵੀ ਕਿਤੇ ਖਾਣੇ ਸਰ ਫੋਟੋਗ੍ਰਾਫ ਕੈਮਰਾ ਲੈ ਗਏ ਉਹਨੇ ਮੋਬਾਈਲ ਆ ਗਿਆ ਹੁਣ ਅੱਜ ਕੱਲ੍ਹ ਤਾਂ ਹਰ ਬੰਦਾ ਸੈਲੀਬ੍ਰਿਟੀ ਹਰ ਇੱਕ ਦਾ ਅਕਾਊਂਟ ਹੈ ਜੀ ਹੁਣ ਉਹ ਕਲਾਕਾਰ ਨੂੰ ਇਹ ਨਹੀਂ ਕਹਿੰਦਾ ਫੋਟੋਗ੍ਰਾਫਰ ਕਹਿੰਦਾ ਭਾਅ ਜੀ ਰੀਲ ਬਣਾਇਆ ਮੈਂ ਨਾਲ ਮੈਨੂੰ ਯਾਰ ਦੱਸਿਓ ਵੀਡੀਓ ਬਾਈਟ ਜੇ ਤਾਂ ਤੁਸੀਂ ਬਣਾਤੀ ਉਹਨਾਂ ਫਿਰ ਠੀਕ ਹੈ ਨਾ ਤਾਂ ਤੁਸੀਂ ਕਿਸੇ ਕੰਮ ਦੇ ਨਹੀਂ ਉਹਦੇ ਠੀਕ ਹੈ ਅਤੇ ਇਹ ਬੜਾ ਚੇਂਜ ਆ ਗਿਆ ਜੀ ਜਿਵੇਂ ਮੈਂ ਇੱਕ ਲਾਫਟਰ 'ਚ ਵੀ ਕੀਤਾ ਸੀਗਾ ਵੀ ਫੈਨ ਕਿਵੇਂ ਕਿਵੇਂ ਦੇ ਹੁੰਦੇ ਆ ਜਿਵੇਂ ਅੰਨਾ ਸੁਨੀਲ ਸ਼ੈਟੀ ਸਾਹਿਬ ਹੈ ਨਾ ਅਤੇ ਉਹ ਇੰਨੇ ਹੰਬਲ ਬੰਦੇ ਆ ਵੀ ਫੈਨ ਕਈ ਵੇਲੇ ਨਾ ਕਲਾਕਾਰਾਂ ਨੂੰ ਗੁੱਸਾ ਚੜਾ ਦਿੰਦੇ ਆ ਜੋ ਕਹਿੰਦੇ ਏਅਰਪੋਰਟ 'ਤੇ ਬੈਠੇ ਸ਼ੈਟੀ ਸਾਹਿਬ ਅਤੇ ਉਹ ਬੰਦਾ ਆ ਗਿਆ ਫੈਨ ਸਤਿ ਸ਼੍ਰੀ ਅਕਾਲ ਭਾਅ ਜੀ ਸ਼ੈਟੀ ਸਾਹਿਬ ਭਾਅ ਜੀ ਬਹੁਤ ਵਧੀਆ ਤੁਹਾਡੇ ਫੈਨ ਤਗੜੀਆਂ ਸਾਰੀਆਂ ਫਿਲਮਾਂ ਦੇਖੀਆਂ ਮੋਹਰਾ ਅੰਤ ਬਲਵਾਨ ਟੱਕਰ ਹਮੈ ਬੇਮ ਥੈਂਕ ਯੂ ਸੋ ਮਚ ਥੈਂਕ ਯੂ ਭਾਅ ਜੀ ਉਹ ਬਾਰਡਰ ਦੇ ਵਿੱਚ ਤੁਸੀਂ ਮਤਲਬ ਬੜਾ ਫੁਰਤੀ ਮਾਰੀ ਮਤਲਬ ਇੱਕ ਦਿਨ ਹੀ ਰਹੇ ਮੁੰਡਾ ਕਰਤਾ ਬੜਾ ਭਾਅ ਜੀ ਕਿਤੋਂ ਦਵਾਈ ਦੁਵਾਈ ਖਾਧੀ ਸੀ ਤੁਸੀਂ ਕਿਆ ਕੌਣ ਹੈ ਯਾਰ ਜੇ ਪਰਸ਼ੂ ਭਗਾਓ ਇਸਕੋ ਯਾਰ ਕਹਿੰਦੇ ਨਹੀਂ ਬੁਰਾ ਨਾ ਮੰਨਿਆ ਭਾਅ ਜੀ ਮੈਂ ਪੰਜਾਬ ਤੋਂ ਤੁਹਾਡਾ ਫੈਨ ਭਾਅ ਜੀ ਫੋਟੋ ਕਰਾਉਣੀ ਸੀ ਆਈ ਆ ਫੋਟੋ ਅਤੇ ਉਹਨੇ ਸੈਲਫੀ ਲਈ ਕਲਿੱਕ ਸੈਲਫੀ ਹੋ ਗਈ ਠੀਕ ਆ ਅਤੇ ਹੁਣ ਅੱਧਾ ਘੰਟਾ ਫਲਾਈਟ ਲੇਟ ਹੈ ਨਾ ਸ਼ੈਟੀ ਸਾਹਿਬ ਵੀ ਉੱਥੇ ਬੈਠੇ ਫਿਰ ਉਹੀ ਘੁੰਮਦਾ ਫਿਰਦਾ ਆ ਗਿਆ ਅਤੇ ਮੂੰਗਫਲੀ ਖਾਂਦਾ ਆਉਂਦਾ ਤੁਹਾਡੀ ਵੀ ਫਲਾਈਟ ਲੇਟ ਹੈ ਭਾਅ ਜੀ ਉਹ ਮੇਰੀ ਵੀ ਚੰਡੀਗੜ੍ਹ ਦੀ ਲੇਟ ਹੈ ਭਾਅ ਜੀ ਤੁਸੀਂ ਜਾਣਾ ਕਿੱਥੇ ਮੈਂ ਗੋਆ ਜਾ ਰਿਹਾ ਅੱਛਾ ਭਾਅ ਜੀ ਗੋਆ ਕੋਈ ਕੰਮ ਕੁੰਮ ਸੀ ਵੈਸੇ ਤੁਹਾਨੂੰ ਸਨੀ ਦਿਓਲ ਅਕਸ਼ੇ ਕੁਮਾਰ ਵਗੈਰਾ ਤਾਂ ਮਿਲਦੇ ਰਹਿੰਦੇ ਹੁਣ ਇਹ ਸਾਰੇ ਹਾਂ ਸਭ ਦੋਸਤ ਹੈ ਭਾਅ ਜੀ ਨੰਬਰ ਨੰਬਰ ਮਿਲ ਸਕਦਾ ਇਹਨਾਂ ਦਾ ਵਟਸਐਪ ਦੇ ਦਿਓ ਯਾਰ ਕੋਈ ਕਟਰੀਨਾ ਕੈਫ ਦਾ ਦਵਾ ਦਿਓ ਉਹ ਪਰੇਸ਼ਾਨ ਹੋ ਗਿਆ ਕਹਿੰਦਾ ਯਾਰ ਕੌਣਾ ਬੰਦਾ ਹੈ ਅਤੇ ਭਾਅ ਜੀ ਇੱਕ ਫੋਟੋ ਮੇਰਾ ਮੋਬਾਈਲ ਭਾਅ ਜੀ ਪੁਰਾਣਾ ਜਿਹਾ ਵਧੀਆ ਨਹੀਂ ਆਈ ਬਲਾਰ ਆਈ ਫੋਟੋ ਅਤੇ ਤੁਸੀਂ ਤੁਸੀਂ ਤਾਂ ਵਧੀਆ ਮਹਿੰਗਾ ਫੋਨ 1.5 ਲੱਖ ਦਾ ਤੁਸੀਂ ਖਿੱਚਿਓ ਯਾਰ ਹਾਂ ਖਿੱਚਦਾ ਅਭੀ ਆਤਾ ਉਹ ਨਾ ਪੁੱਛਾ ਛੜਾ ਕੇ ਬਾਥਰੂਮ ਚਲਾ ਗਿਆ ਬਾਥਰੂਮ ਜਾ ਕੇ ਖੜੇ ਸ਼ੈਟੀ ਸਾਹਿਬ ਨਾ ਇੱਦਾਂ ਹਾਲੇ ਕਹਿੰਦਾ ਯਾਰ ਕਿਆ ਕੈਸੇ ਕੈਸੇ ਲੋਕ ਹੋਤੇ ਯਾਰ ਪਰੇਸ਼ਾਨ ਕਰ ਦਿਆ ਉਹ ਦੇਖਿਆ ਬੰਦਾ ਨਾਲ ਮੋਬਾਈਲ ਲੈ ਕੇ ਖੜਾ ਕਿਆ ਕਰ ਰਿਹਾ ਬਕਵਾਸ ਕਿਆ ਕਰ ਰਿਹਾ ਯਾਰ ਫੋਟੋ ਨਹੀਂ ਸਰ ਫੋਟੋ ਨਹੀਂ ਭਾਅ ਜੀ ਇਹ ਫੇਸਬੁੱਕ 'ਤੇ ਲਾਈਵ ਹੈਗੇ ਤੁਸੀਂ ਇੱਦਾਂ ਤਾਂ ਸੱਚੀ ਹੁੰਦੇ ਚਲ ਜਾਂਦੇ ਆ ਅਤੇ ਉਹ ਵਕਤ ਬੜਾ ਚੇਂਜ ਹੋ ਗਿਆ ਹੁਣ ਜਿਵੇਂ ਕਿਸੇ ਜਾਓ ਜਿਵੇਂ ਸਾਡੇ ਪੰਜਾਬੀਆਂ ਦੀ ਵੀ ਆਦਤ ਹੈ ਨਾ ਕਿਤੇ ਬਾਹਰ ਜਾਓ ਪੰਜਾਬ ਜਾਂ ਹਰਿਆਣੇ ਜਾਓ ਉੱਥੇ ਫੈਨ ਵੀ ਆ ਸਮਝ ਜਾਂਦਾ ਫੈਨ ਆ ਕੀ ਆ ਉਹਨਾਂ ਦੀ ਟੋਨ ਜਿਹੜੀ ਆ ਨਾ ਉਹ ਫੈਨ ਵਾਲੀ ਨੂੰ ਇੱਦਾਂ ਲੱਗਦਾ ਉਹ ਸਾਡੇ 'ਤੇ ਆਸਾਨ ਕਰ ਰਹੇ ਆ ਉਹ ਕਿੱਦਾਂ ਬਾਈ ਠੀਕ ਆ ਦੇਖੀ ਦਾ ਤੈਨੂੰ ਟੀ ਵੀ 'ਤੇ ਬਹੁਤ ਵਧੀਆ ਆਈ ਯਾਰ ਫੋਟੋ ਕਰਾਉਣੀ ਯਾਰ ਆ ਜਾ ਕੀ ਹੋ ਗਿਆ ਇੱਕ ਮਿੰਟ ਭਾਅ ਜੀ ਮੈਂ ਇਹਨਾਂ ਨਾਲ ਉਹ ਗੱਲ ਕਰ ਵੱਡੀ ਕੀ ਗੱਲ ਹੋ ਗਈ ਵੱਡੀ ਬੜੇ ਤੁਰੇ ਫਿਰਦੇ ਤੇਰਾ ਦਰਜੇਸ਼ ਖਾਨਾ ਅਰੇ ਵਰਗਿਆ ਨਹੀਂ ਰਹੇ ਤੂੰ ਕੀ ਚੀਜ਼ ਆ ਦੇਖ ਲਓ ਨਾ ਬਿਲਕੁਲ ਹੀ ਚੇਂਜ ਹੋ ਗਿਆ ਮਤਲਬ ਸਮਾਂ ਚਲੋ ਖੈਰ ਉਹ ਪਿਆਰ ਦਾ ਤਰੀਕਾ ਆਪਣਾ ਆਪਣਾ ਹਰ ਤਰ੍ਹਾਂ ਦਾ ਕਿਉਂਕਿ ਕਲਾਕਾਰ ਉਹ ਜਿਹੜਾ ਹਰ ਤਰ੍ਹਾਂ ਦੇ ਬੰਦੇ ਨੂੰ ਹੈਂਡਲ ਕਰੇ ਪਿਆਰ ਵੀ ਕਰਦੇ ਆ ਬੜੇ ਲੋਕ ਇੱਕ ਅੱਧਾ ਮਿਲ ਵੀ ਜਾਂਦਾ ਇੱਦਾਂ ਦਾ ਬਟ ਉਹਨੂੰ ਮੈਨੂੰ ਦੇਖੋ ਮੈਂ ਮੰਨਦਾ ਕਿ ਜੋ ਤੁਹਾਨੂੰ ਬਾਬੇ ਨਾਨਕ ਦੀ ਕਹਿਣਾ ਕੋਈ ਕਿਰਤ ਕਰਨੀ ਆ ਗਈ ਨਾ ਮੈਨੂੰ ਸਮਝ ਆ ਗਈ ਕਿ ਮੈਂ ਐਂਟਰਟੇਨਰ ਹਾਂ ਅਤੇ ਸਾਡੀ ਡਿਕਸ਼ਨਰੀ 'ਚ ਨਫ਼ਰਤ ਤਾਂ ਹੋਣੀ ਨਹੀਂ ਚਾਹੀਦੀ ਜਿਹੜਾ ਬੰਦਾ ਤੁਹਾਨੂੰ ਇੱਦਾਂ ਵੀ ਕਰ ਰਿਹਾ ਲੋਕਾਂ ਲਈ ਆ ਵੀ ਇਹ ਬਦਤਮੀਜ਼ੀ ਕਰ ਰਿਹਾ ਮੇਰੇ ਲਈ ਉਹ ਕਰੈਕਟਰ ਹੈਗਾ ਮੇਰੇ ਲਈ ਉਹ ਕਰੈਕਟਰ ਹੈ ਅਤੇ ਮੈਂ ਇਹ ਸੋਚ ਕਾਲਜ ਟਾਈਮ ਤੋਂ ਰੱਖੀ ਸੀਗੀ ਕਿ ਯਾਰ ਇਹ ਸਾਰੀ ਜਿਹੜਾ ਬ੍ਰਹਮੰਡ ਕੁਦਰਤ ਦੁਨੀਆ ਨਾ ਇਹ ਰੱਬ ਨੇ ਕਰੈਕਟਰ ਭੇਜੇ ਆ ਰੀਡ ਕਰਨ ਲਈ ਵੀ ਇਹ ਕੰਮ ਆਉਣੇ ਆ ਮੈਂ ਹਰ ਇੱਕ ਨੂੰ ਰੀਡ ਕਰਦਾ ਸੀ ਮੇਰਾ ਚੰਗਾ ਕਰੇ ਮਾੜਾ ਕਰੇ ਮੇਰਾ ਤਜਰਬਾ ਅਤੇ ਉਹ ਸਾਰੇ ਕੰਮ ਆ ਜਿਵੇਂ ਬਿੱਤਰ ਬਾਦਸ਼ਾਹ ਉਹ ਕਰੈਕਟਰ ਬੜਾ ਹਿੱਟ ਹੋਇਆ ਸੀ ਬਿਲਕੁਲ ਉਹ ਵੀ ਮੈਨੂੰ ਇੱਦਾਂ ਹੀ ਮਿਲਿਆ ਸੀਗਾ ਉਹ ਵੀ ਮੈਨੂੰ ਐਵੇਂ ਹੀ ਮਿਲਿਆ ਸੀਗਾ ਕਿ ਬੇਸਿਕਲੀ ਆਇਆ ਤਾਂ ਮੇਰੀ ਬੇਇੱਜ਼ਤੀ ਕਰਨੀ ਸੀਗਾ ਉਹ ਉਸਤਾਦ ਅਤੇ ਮੇਰੇ ਪੈ ਪਰਸ ਵੀ ਮੇਰਾ ਮਾਰ ਕੇ ਚੱਲ ਮੈਂ ਸ਼ਾਇਦ ਸੁਣਾਈ ਸੀ ਗੱਲ ਜੀ ਪਿਛਲੇ ਵਾਰ ਸੁਣਾਈ ਸੀ ਅਤੇ ਬਟ ਉਹ ਬੰਦਾ ਦੇਖੋ ਜੇ ਮੈਂ ਐਂ ਲੈ ਲੈਂਦਾ ਯਾਰ ਇੱਦਾਂ ਹੋ ਗਿਆ ਬਟ ਉਹਨੂੰ ਮੈਂ ਪੋਜ਼ੀਟਿਵਲੀ ਲਿਆ ਮੈਂ ਕਿਹਾ ਕਿਰਦਾਰ ਹੈ ਕਰੈਕਟਰ ਹੈ ਯਾਰ ਇਹ ਕਿਉਂ ਇੱਦਾਂ ਕਰ ਰਿਹਾ ਫਿਰ ਜੀ ਮੈਂ ਸਾਈਕੀ ਸਮਝੀ ਕਿ ਇਹ ਕਰੈਕਟਰ ਫੁਕਰੇ ਕਰੈਕਟਰ ਹੁੰਦੇ ਆ ਜਿਹੜੇ ਕਦੇ ਪੰਗਾ ਬਾਬੇ ਭਰਾ ਨੂੰ ਯਾਦ ਕਰੀ ਬਾਬਾ ਕੀ ਗੱਲ ਹੋ ਗਈ ਉਸਤਾਦ ਜਦੋਂ ਫਿਰ ਜਦੋਂ ਹੁੰਦੀ ਆ ਤਾਂ ਫੋਨ ਨਹੀਂ ਮਿਲਦਾ ਹੁੰਦਾ ਇਹਨਾਂ ਦਾ ਹੈ ਨਾ ਅਤੇ ਕਹਿੰਦਾ ਕਦੇ ਤੈਨੂੰ 10 ਬੰਦੇ ਘੇਰ ਲੈਣਾ ਮੈਨੂੰ ਯਾਦ ਕਰੀ ਉਸਤਾਦ ਕਹਿੰਦਾ ਕਿਉਂ ਮੈਂ ਕਦੇ ਕੁੱਟ ਪੈਂਦੀ ਨਹੀਂ ਦੇਖੀ 10 ਬੰਦਿਆਂ ਦੇ ਜੀ ਕਹਿੰਦਾ ਵੀ ਮੈਂ ਦੇਖਿਆ ਨਹੀਂ 10 ਬੰਦੇ ਇੱਕ ਬੰਦੇ ਨੂੰ ਕਦਾ ਕੁੱਟਦੇ ਆ ਕਹਿੰਦਾ ਉਹ ਇਹ ਇੱਦਾਂ ਦੇ ਕਰੈਕਟਰ ਕਿਉਂ ਇਹ ਹਿੱਟ ਹੋਇਆ ਸੀ ਕਿਉਂਕਿ ਇੱਦਾਂ ਦੇ ਕਰੈਕਟਰ ਸਾਡੇ ਆਲੇ ਦੁਆਲੇ ਹੈਗੇ ਆ ਫੁਕਰੇ ਕਰੈਕਟਰ ਪਰ ਉਹ ਮਤਲਬ ਅਚਾਨਕ ਮਿਲੇ ਹੋਏ ਕਰੈਕਟਰ ਨੇ ਮਤਲਬ ਕਿ ਤੁਹਾਨੂੰ ਜਿੱਤ ਵੱਲ ਲੈ ਗਿਆ ਹੈ ਨਾ ਅਤੇ ਜਿਤਾ ਕੇ ਰੱਖਤਾ ਉਸ ਉਹ ਬੰਦਾ ਹਾਂ ਹਿੱਟ ਹੋ ਗਿਆ ਕਰੈਕਟਰ ਇੱਦਾਂ ਹੀ ਜਿਵੇਂ ਯੂਪੀ ਬਿਹਾਰ ਮੈਂ ਕਰਦਾ ਉਹ ਕਹਿੰਦੇ ਵੀ ਤੂੰ ਪੰਜਾਬੀ ਬੰਦਾ ਹੋ ਗਿਆ ਯਾਰ ਬੜਾ ਵਧੀਆ ਮੈਂ ਓਬਜ਼ਰਵ ਕੀਤੇ ਹੋਏ ਉਹਨਾਂ 'ਚ ਰਿਹਾ ਮੈਂ VCR ਦੇਖੇ ਇਹਨਾਂ 'ਚ ਇਹਨਾਂ ਨੇ ਸਾਡੇ ਕੰਮ 'ਤੇ ਦੁਕਾਨ 'ਤੇ ਕੰਮ ਕਰਦੇ ਹੁੰਦੇ ਸੀਗੇ ਨਾ ਯੂਪੀ ਬਿਹਾਰ ਤੋਂ ਬੰਦੇ ਚਾਹ ਅਤੇ ਮਠਿਆਈ ਹਲਵਾਈ ਲੂਈ ਸੀਗੇ ਅਤੇ ਉਹਨਾਂ ਨੂੰ ਉਹ ਟੋਨ ਰਹਿ ਕੇ ਮੈਨੂੰ ਬੜਾ ਉਹ ਕਲਚਰ ਬੜਾ ਮੈਂ ਦੇਖਦਾ ਹੁੰਦਾ ਸੀ ਅੱਜ ਦੇ ਕਰੈਕਟਰ ਕਿੰਨਾ ਜਿਵੇਂ ਉਹਨਾਂ ਦੀਆਂ 3 ਲੈਂਗੁਏਜ ਹੁੰਦੀਆਂ ਸੀ ਉੱਥੇ ਰਹਿ ਕੇ 2-3 ਸਾਲ ਬਾਅਦ ਯੂਪੀ ਬਿਹਾਰ ਵਾਲੇ ਬੰਦੇ ਪੰਜਾਬੀ ਬੋਲਣ ਲੱਗ ਜਾਂਦੇ ਹੈ ਨਾ ਉਹ ਫਿਰ ਭਾਅ ਜੀ ਕੋਈ ਗੱਲ ਦੱਸੋ ਯਾਰ ਸਵੇਰ ਦਾ ਆਇਆ ਹੈਗਾ ਭਾਅ ਜੀ ਤੁਸੀਂ ਇਹ ਗੱਲ ਕਰਦੇ ਹੈਗਾ ਇੱਦਾਂ ਥੋੜ੍ਹੀ ਹੁੰਦਾ ਭਾਅ ਜੀ ਤੁਸੀਂ ਉਹਨੂੰ ਪੁੱਛ ਲਓ ਭਾਅ ਜੀ ਇੱਦਾਂ ਦੇ ਹੁਣ ਇਹ ਗੱਲ ਸੱਚ ਵੀ ਹੈ ਪੰਜਾਬੀ ਬੰਦੇ ਨੂੰ ਐਡਰੈਸ ਪੁੱਛੋ ਨਹੀਂ ਪਤਾ ਉਹਨਾਂ ਨੂੰ ਪਤਾ ਹੁੰਦਾ ਇਹ ਦੱਸਣਗਾ ਤੁਸੀਂ ਭਾਅ ਜੀ ਸਿੱਧਾ ਜਾਓ ਠੇਕਾ ਹੈਗਾ ਸ਼ਰਾਬ ਦੇ
ਉਹਦਾ ਨਾਲ ਮੁੜ ਜਾਓ ਪਤੰਜਲੀ ਆਏਗਾ ਬਾਬਾ ਰਾਮਦੇਵ ਉਹਦਾ ਨਾਲ ਹੈਗਾ ਅਤੇ ਹੁਣ ਇੱਕ ਤਾਂ ਇਹ ਆ ਇੱਕ ਨੋਰਮਲ ਹੀ ਬੋਲਦੇ ਆ ਔਰ ਵਧੀਆ अरे फिल्म बहुत देखा बहुत बढ़िया फिल्म है कहा बात मिथुन का फिल्म है मिथुन जो है नरहुआ हमारा फेवरेट हीरो है कहा ये लौंडिया के पीछे नहीं भागता बाकी सब तो टुनटुना बाजा लगा पीछे भागता है यह बढ़िया हीरो है आज भी हम मिथुन का सनी देवल और मिथुन यह बढ़िया हमारा हीरो है देखो सनी देवल कभी मार नहीं खाता है एकदम पिटाई करता मजा आ जाती है ये कहा एक पिंड गल कर दें अपनी वो लग गए ਜਿਵੇਂ ਪਿੰਡ ਗੱਲ ਕਰਦੇ ਨਾ ਫੋਨ ਆਇਆ ਫੋਨ ਪੀਸੀਓ ਤੇ ਪੀਸੀ ਹੁੰਦੇ ਸੀ ਪਹਿਲਾਂ ਪੀਸੀਓ ਤੇ ਪੀਸੀਓ ਤੇ ਮੇਰੇ ਮਾਮਾ ਜੀ ਦੇ ਪੀਸੀਓ ਮੈਂ ਬਹਿ ਜਾਂਦਾ ਸੀ ਜਾ ਕੇ ਉੱਥੇ ਫੋਨ ਆ ਫੋਨ ਆ ਲਗਾਈ ਆ ਬਾਬੂ ਜੀ ਮਨੀ ਆਰਡਰ ਕ ਨਹੀਂ ਆਇਆ ਉਧਰ ਭੇਜਿਆ ਥਾ ਨਹੀਂ ਆਇਆ ਕਰਨਾ ਤੇ ਉਹਨੂੰ ਇਹ ਵੀ ਟੈਨਸ਼ਨ ਜੰਪ ਕਰ ਜਾਂਦਾ ਸੀ ਹਨਾ ਜੰਪ ਕਰ ਜਾਂਦਾ ਸੀ ਤੁਹਾਨੂੰ ਟੈਨਸ਼ਨ ਪੈਂਦੀ ਸੀ ਗੱਲ ਹੁੰਦੀ ਨਹੀਂ ਸੀ ਜੰਪ ਕਰ ਜਾਂਦਾ ਸੀ ਤੇ ਉਹ ਟੱਕ ਹੈਲੋ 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 ਉਹ ਟਕ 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 ਹਾਂ 27 ਰੁਪਏ बात तो हुआ नहीं बाबू जी 27 रुपया क्या नहीं नहीं मेनू के ठेका लिया हुआ तू तो हेलो तो हो गया ना अरे नहीं हुआ हेलो बाबू जी और 27 रुपया ऐसा थोड़ी हमारे गरीब आदमी मजदूर आदमी ऐसा कर दे तो फिर कहता वो माता रसाई चल कर ला दोबारा कर ला टी क्लिक हेलो हाँ राम खिलावन बोले हाँ गर्दियाँ ना मैं गुड़ गया बस मचनिया ना बोनिया ना लगता टाइम भी देख रहे ना लड़के रखिए ना मामा रख दी हजू बाजू कितना हुआ टक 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 ये चीजा सारिया मैं देखता हूँ सब जरूरी एक ही बंदा आवाजा कि कट रहा टोन इदा ही करैक्टर है सारे कोई चंगा कोई माड़ा वो बाद की गल है बट मैनू एज एन एक्टर लगता कि सारे पास ह्यूमर सारे किरदार घूम रहे जी क्या बात है भाजी बहुत वधिया तरीके नाल गल्लां चल रही हैं तो बहुत मज़ा भी आ रहा कि गल्लां दे नाल नाल अज के कॉमेडी की डोज जिहड़ी हैगी मैं पहला शुरू दे विच कहा सी कि अज हसांगे पूरा सो सारा चैनल सत रंग है तो रंगां दे विच कॉमेडी दे सब तों उपर है सारे रंग दिखाने पैंदे ने जी तो भाजी मैं एक गल पुछना चाहूँगा कि जिवें हुण मिमिकरी है ना तुसीं सारे तकरीबन बहुत सारे आर्टिस्टां दी मिमिकरी करदे हो ना कदे ऐदां होया कि किसी आर्टिस्ट दी तुसीं क्योंकि बहुत सारे स्टेज शोज़ किए हैं ना स्टैंडअप कॉमेडी की ਅਤੇ ਉੱਥੇ ਕੋਈ ਐਕਟਰ ਦੀ ਤੁਸੀਂ ਕਰ ਰਹੇ ਹੋਵੋ ਹੈ ਨਾ ਅਤੇ ਮਿਮਿਕਰੀ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਬੁਰਾ ਲੱਗ ਗਿਆ ਹੋਵੇ ਕੈਮਰਾ ਤਾਂ ਕੋਈ ਕੁਛ ਵੀ ਨਹੀਂ ਕਹਿੰਦਾ ਕੈਮਰਾ 'ਤੇ ਤਾਂ ਚਲੋ ਹਾਂ ਉਹ ਹੈਲਦੀ ਹੀ ਬੰਦੇ ਨੇ ਫੀਲ ਕਰਾਉਣਾ ਹੁੰਦਾ ਕੀ ਹੈ ਨਾ ਬਟ ਮੈਨੂੰ ਇੱਦਾਂ ਮੇਰੇ ਨਾਲ ਨਹੀਂ ਇੱਦਾਂ ਹੋਇਆ ਕਿਉਂਕਿ ਉਹਦਾ ਕਾਰਨ ਹੈ ਕਿ ਮੈਂ ਮਿਮਿਕਰੀ ਕਰਦਾ ਕਿਰਕਿਰੀ ਨਹੀਂ ਕਰਦਾ ਅਤੇ ਜਦੋਂ ਬੰਦੇ ਨੂੰ ਗੁੱਸਾ ਉਦੋਂ ਆਉਂਦਾ ਜਦੋਂ ਤੁਸੀਂ ਓਵਰ ਕਰਦੇ ਹੋ ਹਸਾਉਣ ਲਈ ਹੈ ਨਾ ਉਹਦੀ ਆਵਾਜ਼ ਦੀ ਉਹ ਜਿਵੇਂ ਮੈਂ ਸੁਨੀਲ ਸ਼ੈਟੀ ਦੀ ਮਿਮਿਕਰੀ ਇੱਦਾਂ ਦੀ ਆ ਕਿ ਉਹ ਨਕਲ ਫਨੀ ਲੱਗ ਜਾਂਦੀ ਆ ਬਟ ਮੈਂ ਐਗਜੈਕਟ ਉਹਨਾਂ ਦਾ ਫੈਨ ਹੈ ਉਹਨਾਂ ਨੂੰ ਬਹੁਤ ਬਰੀਕੀ ਨਾਲ ਅਬਜ਼ਰਵ ਕੀਤਾ ਤਾਂ ਕਰਕੇ ਮੈਂ ਜਦੋਂ ਉਹਨਾਂ ਨਾਲ ਪਹਿਲੀ ਵਾਰ ਕੀਤਾ ਉਹਨਾਂ ਦੇ ਸਾਹਮਣੇ ਤਾਂ ਉਹ ਰੋ ਪਏ ਸੀ ਕਿਉਂਕਿ ਉਹਨਾਂ ਨੂੰ ਇੱਦਾਂ ਨਹੀਂ ਲੱਗਾ ਕਿ ਯਾਰ ਇਹ ਬੰਦਾ ਮੇਰੀ ਕਿਰਕਿਰੀ ਕਰ ਰਿਹਾ ਜਾਂ ਉਹਨੂੰ ਐਂ ਲੱਗਾ ਕਿ ਮੇਰਾ ਹੀਰੋਇਜ਼ਮ ਜੀ ਰਿਹਾ ਉਹਨਾਂ ਦੀ ਵਾਈਫ ਨੇ ਵੀ ਕਿਹਾ ਸੀ ਮੈਨੂੰ ਦੱਸਿਆ ਸੀ ਉਹਨਾਂ ਨੇ ਕਹਿੰਦੇ ਵੀ ਮਾਨਾ ਨੇ ਕਿਹਾ ਕਿ ਤੁਹਾਡੇ ਹੀਰੋਇਜ਼ਮ ਕੋ ਜੀਤਾ ਹੈ ਬਾਕੀ ਸਭ ਕਰਤੇ ਹਸਾਨੇ ਕੇ ਲਈ ਇਹ ਹਸਾਉਣ ਲਈ ਨਹੀਂ ਕਰਦਾ ਅਤੇ ਮੈਨੂੰ ਇੱਦਾਂ ਲੱਗਦਾ ਇਹ ਚੀਜ਼ ਜਦੋਂ ਹੁੰਦੀ ਆ ਅਤੇ ਬਟ ਕਈ ਕਈ ਵਾਰੀ ਮੂਡ ਹੁੰਦਾ ਜਿਵੇਂ ਇੱਕ ਵਾਰ ਦੀਪ ਢਿੱਲੋਂ ਭਾਅ ਜੀ ਉਹ ਬੰਬੇ ਮਿਲੇ ਕਿਸ ਫਿਲਮ ਦੀ ਮੀਟਿੰਗ ਦੇ ਦੌਰਾਨ ਉਹਨਾਂ ਦੀ ਆਵਾਜ਼ ਬੜੀ ਵਧੀਆ ਨਾ ਪੰਜਾਬੀ ਫਿਲਮ ਹਿੰਦੀ ਫਿਲਮਾਂ ਦੇਖੀਆਂ ਆਪਾਂ ਅਤੇ ਮੈਂ ਇਹਨੂੰ ਐਂ ਸੀਗਾ ਕਿ ਯਾਰ ਮੈਂ ਉਹਨਾਂ ਨੂੰ ਕਿਹਾ ਗੱਲਾਂ ਕਹਿੰਦੇ ਯਾਰ ਤੁਸੀਂ ਵਧੀਆ ਕਰਦੇ ਹੋ ਮੈਂ ਕਿਹਾ ਉਹ ਕਹਿੰਦੇ ਤੁਹਾਡੀ ਵੀ ਮਿਮਿਕਰੀ ਕਰਦਾ ਅਤੇ ਉਹਨਾਂ ਨੇ ਕਹਿੰਦਾ ਅੱਛਾ ਮੈਨੂੰ ਐਮ ਮੈਨੂੰ ਕਹਿੰਦੇ ਸੁਣਾਓ ਯਾਰ ਮੈਂ ਲੱਗਾ ਮੈਂ ਕਿਹਾ ਬੁਰਾ ਬੜੀ ਪੁਰਾਣੀ ਗੱਲ ਹੈ ਮੈਂ ਕਿਹਾ ਤਾਂ ਬੁਰਾ ਹੀ ਨਾ ਮੰਨ ਜਾਣ ਫਿਰ ਮੈਂ ਕਿਹਾ ਸਰ ਉਹ ਘਾਇਲ ਫਿਲਮ ਨਹੀਂ ਤੁਹਾਡੀ ਉਹ 'ਚ ਜਿਵੇਂ ਬੰਦਾ ਬੋਲਦਾ ਨਾ ਪਬਲਿਕ ਪਲੇਸ ਮੈਂ ਮਾਰਾ ਮਾਰੀ ਤੋੜ ਫੋੜ ਆਖਿਰ ਪੁਲਿਸ ਕੋ ਤੁਮ ਲੋਗੋਂ ਨੇ ਸਮਝ ਕਿਉਂ ਰੱਖਾ ਹੈ ਤੋ ਦੋ ਸਾਲ ਲਈ ਸੈਕਿੰਡ ਕਰਦੇ ਫਿਰ ਹੱਸੇ ਪੋਚ ਰੱਖ ਕੇ ਮਤਲਬ ਵਧੀਆ ਲੱਗਾ ਕਹਿੰਦਾ ਯਾਰ ਮੈਂ ਪਹਿਲੀ ਵਾਰ ਸੁਣਿਆ ਮੇਰੀ ਵੀ ਆਵਾਜ਼ ਕੋ ਕੱਢ ਸਕਦਾ ਫਿਰ ਆ ਥੋੜ੍ਹੇ ਦਿਨ ਪਹਿਲਾਂ ਚੁਰ ਚੁਰ ਗੱਲਾਂ ਲੈਜੈਂਡ ਜਾ ਸਾਡਾ ਸ਼ੋਅ ਆ ਰਿਹਾ ਉਹਦੇ 'ਚ ਮੈਂ ਨਾ ਯੋਗਰਾਜ ਭਾਅ ਜੀ ਦੀ ਜਿਵੇਂ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਆਪਾਂ ਗੱਲਾਂ ਕੀਤੀਆਂ ਇੱਦਾਂ ਹੋਸਟ ਕੀਤਾ ਅਤੇ ਮੈਂ ਆਪਾਂ ਤਾਂ ਫੈਨ ਆ ਉਹਨਾਂ ਦੇ ਨਾ VCR ਦੇ ਦੌਰ ਤੋਂ ਗੁੱਗੂ ਗਿੱਲ ਯੋਗਰਾਜ ਮੈਂ ਤਾਂ ਚਾਹ ਹੀ ਚੜ੍ਹ ਗਿਆ ਵੀ ਆਹ ਬੰਦੇ ਆ ਰਹੇ ਆ ਯੋਗਰਾਜ ਜੀ ਅਨਪ੍ਰਡਿਕਟੇਬਲ ਹੈ ਉਹਨਾਂ ਦਾ ਸਮਝ ਨਹੀਂ ਆਉਂਦਾ ਵੀ ਗੁੱਸਾ ਕਰਦੇ ਆ ਕਿ ਸੀਰੀਅਸ ਬੋਲ ਰਹੇ ਆ ਹੈ ਨਾ ਅਤੇ ਉਹ ਆਏ ਅਤੇ ਮੈਂ ਉਹਨਾਂ ਨੂੰ ਇੱਦਾਂ ਕਿਹਾ ਵੀ ਤੁਸੀਂ ਭਾਅ ਜੀ ਐਂਟਰੀ ਕਰਿਓ ਮੈਂ ਤੁਹਾਡੀ ਮਿਮਿਕਰੀ ਕਰਾਂਗਾ ਨਾ ਇੱਦਾਂ ਇੱਦਾਂ ਉਹਨਾਂ ਨੂੰ ਕਿਹਾ ਅਤੇ ਮੈਂ ਆਵਾਜ਼ ਕੱਢਣੀ ਸੀ ਉਹਨਾਂ ਦੀ ਇੱਦਾਂ ਜਾਣਾ ਸੀ ਵੀ ਕਹਿੰਦੇ ਕੌਣ ਆ ਰਿਹਾ ਅੱਜ ਹੀਰੋ ਨੂੰ ਮੈਂ ਕਹਿੰਦਾ ਮੈਂ ਕਿਹਾ ਉਹ ਯਾਰ ਥੋੜ੍ਹੀ ਜਿਹੀ ਹੀਰੋ ਬਣਨਾ ਤੁਹਾਡਾ ਡਾਇਲੋਗ ਡਿਲੀਵਰੀ ਸਟਰੋਂਗ ਕਰ ਕਹਿੰਦੇ ਕਿੱਦਾਂ ਮੈਂ ਕਿਹਾ ਯੋਗਰਾਜ ਟਾਈਪ ਕਹਿੰਦੇ ਕਿੱਦਾਂ ਮੈਂ ਕਿਹਾ ਇੱਦਾਂ ਉਹ ਦੋ ਸਰਾਂ ਵਾਲੀ ਜੰਮਗੀ ਇੱਦਾਂ ਦਾ ਕੁਛ ਨਾ ਉਹ ਪਹਿਲੇ ਐਂਟਰੀ ਕਰ ਗਈ ਚੱਲਦੇ ਜੀ ਆ ਗਏ ਮੈਂ ਅਤੇ ਮੈਂ ਕਿਹਾ ਉਹ ਹੁਣ ਕਹਿ ਤਾਂ ਨਹੀਂ ਮੈਂ ਕਹਿ ਸਕਦਾ ਉਹਨਾਂ ਨੂੰ ਵੱਡੇ ਆ ਵੀ ਭਾਅ ਜੀ ਤੁਸੀਂ ਪਹਿਲਾਂ ਆ ਗਏ ਮੈਂ ਕਿਹਾ ਹੋਰ ਭਾਅ ਜੀ ਕੀ ਹਾਲ ਜੇ ਪੈਰੀ ਪੈਣਾ ਜੀ ਇਹ ਉਹ ਅਤੇ ਮੈਂ ਕਿਹਾ ਭਾਅ ਜੀ ਤੁਸੀਂ ਪਹਿਲਾਂ ਆ ਗਏ ਮੈਂ ਮਜ਼ਾਕ ਜੀ ਮੈਂ ਤੁਹਾਡੀ ਇਹ ਮਿਮਿਕਰੀ ਕਰਨੀ ਸੀ ਮੈਂ ਤਾਂ ਕਹਿੰਦਾ ਉਹ ਤੂੰ ਮੇਰੀ ਨਕਲ ਕਰਦਾ ਉਹ ਅਤੇ ਮੈਂ ਥੋੜ੍ਹੀ ਦੇਰ ਦੋ ਸੈਕਿੰਡ ਲੱਗਾ ਵੀ ਗੁੱਸੇ ਕਰ ਗਏ ਇੱਦਾਂ ਕਰ ਰਹੇ ਅਤੇ ਫਿਰ ਮੈਨੂੰ ਨਾ ਹਰਟ ਹੋਇਆ ਮੈਂ ਕਿਹਾ ਯਾਰ ਮੈਂ ਇਹਨਾਂ ਦਾ ਫੈਨ ਆ ਇਹ ਮੇਰੀ ਬੈਡ ਮੇਜ ਨਾ ਲੈ ਕੇ ਜਾਣ
क्या बात है भाजी, बहुत प्यारियां गल्लां चल रही हैं। अज मजा आ रहा सच्ची गल दसी है इस इंटरव्यू के दौरान ना, तो मैं कहना कि गल्लां जिहड़ियां हैगियां ना बहुत लंबी होंदियां जा रही पिछली बार वांग जिवें खास मैनूं ना भाजी तुहाडे च चीज़ बहुत वधिया लगदी कि जदों तुसीं आउंदे हो ना टाइम खुल्ला कढ़ के आउंदे हो, दो साल बाद आए पर अज फिर टाइम खुल्ला। ਉਹ ਵੈਸੇ ਵੀ ਜਿਵੇਂ ਅੱਜ ਕੱਲ੍ਹ ਉਹ ਰੀਮੇਕ ਬਣਦੀ ਹੈ ਨਾ ਅਤੇ ਪਾਰਟ ਟੂ ਵੀ ਬਣਦਾ, ਉਹ ਪਹਿਲੇ ਲਿਖ ਦਿੰਦੇ ਪਾਰਟ ਵਨ ਜੀ, ਭਾਵੇਂ ਫਲੋਪ ਵੀ ਹੋ ਜਾਵੇ ਬੰਦਾ ਕਹਿੰਦਾ ਚੱਲ ਪਾਰਟ ਵਨ ਮਾੜਾ ਪਾਰਟ ਟੂ ਚੰਗਾ ਹੋਏਗਾ ਜੀ। ਨਹੀਂ ਪਰ ਆਪਣਾ ਪਹਿਲਾਂ ਪਾਰਟ ਵਨ ਔਰ ਪਾਰਟ ਟੂ ਦੋਵਾਂ ਨੂੰ ਬਹੁਤ ਲੋਕਾਂ ਨੇ ਦੇਖਿਆ ਸੀਗਾ ਅਤੇ ਇਸ ਵਾਰ ਫਿਰ ਹੁਣ ਜਿਹੜਾ ਪਾਰਟ ਟੂ ਆਉਣਾ ਨਾ ਹੁਣ ਪਾਰਟ ਵਨ ਤੋਂ ਵੀ ਘੈਂਟ ਆਊਗਾ, ਅਤੇ ਪਾਰਟ ਵਨ ਤਾਂ ਹੈ ਹੀ ਸੀ ਘੈਂਟ ਹੈ ਨਾ। ਸੋ ਮੈਂ ਕਹਿੰਦਾ ਕਿ ਆਪਾਂ ਪਾਰਟ ਵਨ ਨੂੰ ਇੱਥੇ ਖਤਮ ਕਰਦੇ ਹਾਂ ਭਾਜੀ ਹੈ ਨਾ। ਦਰਸ਼ਕ ਦੱਸਾਂਗੇ ਨਾ ਕਮੈਂਟ ਕਰਕੇ। ਸੋ ਥੈਂਕ ਯੂ ਸੋ ਮਚ ਭਾਜੀ, ਤੇ ਆਪਾਂ ਹੁਣ ਪਾਰਟ ਟੂ ਦੇ ਵਿੱਚ ਮਿਲਾਂਗੇ ਭਾਜੀ ਦੇ ਨਾਲ ਤੇ ਕਰਾਂਗੇ ਗੱਲਾਂ ਬਾਤਾਂ। ਸੋ ਦਿਓ ਪਾਰਟ ਵਨ ਦੇ ਵਿੱਚ ਆ ਗਏ ਹੋ, ਧੰਨਵਾਦ।